वाहिगुरु जी का खालसा वाहिगुरु जी की फतेह। सत्ता पुरख बिरखो निर्वैरो काल आडुनी सहसं गुर प्रसाद जप आदि सच ऐसी सच नानक होती भी सच वाहिगुरु नानक पद पंकज कंदन करो अंग लोक निकंदन अमरदास पुर हृदय त्यागो श्री गुरु रामदास गुण गावो अर्जन विघ्नन के नाथ का श्री हर गोबिंद शुभ सुमत प्रकाश को श्री हर राय नमो कर जोरी हर कृष्ण मनायो गोरी तेग बहादुर परम कृपाला गोविंद सिंह विशाला जाम है अमृत ज्ञान है मानक भक्त वैराग खुद बंदों कार्य अनुराग आद गुर ए नम है जुगाद गुर ए नम है सतगुर ए नम है श्री गुरुदेव ए नम है सतनाम श्री वाहिगुरु जी। एक घुमंड चंद वीर कटोची रही होंस रण कैरी भीम चंद और धीरज तार कर उठे सर्व तिस बेरी। एक घुमंड चंद वीर कटोचे वाहिगुरु जी का खालसा वाहिगुरु जी की फतेह। सतगुरु की आवाज सतत पावन संतु निरंकार काल पुरख गुरुआं दे गुरु आदि गुरु साहिब श्री ग्रंथ साहिब महाराज साहब साची नवाची गुरु रूप खालसा साहब संता योग हो जिन्हां नूं गुरु दे सन्मुख बैठ का समान होया तहें सतगुरु तहें सतसंग बनाई सतखंड वासा देण वाली रहरा साहब जी पवित्र बाणी दे पाठ बजुर्गां ने बेअंत पाठ चौकी साहिब दे कीते ने रहरा साहब दे नाल भी संपूर्ण पाठ चौकी साहिब दा होया है जो बाणी बेनतियां दे रूप विच है जिहड़ी बाणी रखिया दे रूप विच है अरदास दे रूप विच है उह चौकी साहिब दी बाणी दे पाठ होए हन। अरदास सारिआं वल्लों होई है गुरु की आप जी ने मुख वाक प्यारे दे रसना तों सरवण कीता बंदना हर बंदना गुण गावहो गोपाल राय बंदना तो भाव नमस्कार करो हाथ जोड़ के करो तीस नवा के करो डंडौत बंदना डंडे वर्तन के लंबे पै के करो अष्टांग बंदन करो अठ अंग शरीर ला के नमस्कार बंदन करो दोनों पैर दोनों गोडे अड़का दोनों हाथ तीस गाओ साहब सच्चे पाठक जी हो बंदना किनू करो किनू आप कोई बंधन नहीं जिहड़ा आप बंधना च बढ़िया होया है उन्हों नमस्कार करन दा की फायदा जोड बंदो आप सो तराई किन के तारंदड़ो तार नानक सिर से वरत्या जिहड़ा आप डुब्बा होया दूजे नूं किवें तार दऊ दादू दुनिया बावरी पूजे मड़ियां ऊत तो आपन औंतर गए किन सो माग दऊ आप सारी उम्र पुत नहीं मिलिया दुध नहीं मिलिया ओहदे पास दुध पुग मंगी जाऊगा ते मिल जाऊ ये कुछ सियाणप नहीं जिहड़ा आप बंधना च बझा होया फसिया होया है नशियां च विशियां च बोह ममता च हंकार च माया दा कीड़ा है उन्हों नमस्कार करन दी की लोड़ की है बंधना उन्हों करो जिहड़ा दूजे दे बंधन हर सकदा है दूजे दे बंधन नाश कर सकदा है आप बंधना तो रहत है उन्हों नमस्कार करन दी लोड़ है पंगती तो बड़ा वड्डा ज्ञान मिलदा है जने खने अगे अपना सीस नहीं रखी जाना है ये साहब गुरु ग्रंथ साहब काल पुरख दी मानत है सदा याद रखना तन मन तेरा धन भी तेरा तू सागर स्वामी त्रिपति जिदे अगे सीस ही रख दिता पिछे रह की
याद रखियो सारे वीर माई भाई ए साडा शीश साहिब गुरु ग्रंथ साहिब कलपख पंथ दी भाव ए मानत है जेडी वस्तु एक थां अर्पण कर दियो थाई थाई की रखी उसे दी फिर रहण दे इस प्रकार एवे न होवे कि अपनी प्रतीत आप ही खोवे बहुर उसका विश्वास न हो जेड़ा शीश गुरु चरणी झुक चुकिया गुरु साहब नूं अर्प चुकी है ये होर किते नहीं झुकना चाहिए सदा ही गुरु चरणा झुकिया ही रहना चाहिए है। धन हन गुरमुखो धन गुरु नानक पातशाह जी मक्के च गए ते मक्के वाले सिर मजौरां नूं सीधे रस्ते पा लिया है। वो कहिंदे जी मदीने चलीए उत्थों काफी दूर है हजूर के तुसीं चलो असीं आपे आ जावांगे। प्रधाना कहिंदा महाराज साहब वो चले भी गए ने घोड़िया ते ऊंटां ते असीं कदों जाणा है। चल फिर मीत अखियां जो खोलियां बैठे वो जिहड़े तुर के गए सन घोड़िया ऊंटां अदकां ते पंद्रहीं दिन ही पहुंचे जाके वेख्या ते महाराज साहब कोल बैठे ने पुछिया उत्थों दे मजौरां नूं ए कदों दे आए कहिंदे जी इन्ने दिन हो गए हैरान हो गया सी उदन तुरे सा ही उदन दे इत्थे है बड़े हैरान होए। जदों अगे होए ते उस मौका महम्मद साहब की कबर कुछ कदम अपने थां नूं छड के अगे हो के गुरु चरणी चुकी जो हुण तक चुकी हुई है अग्यों टुटी हुई है वो किसी नूं बनाउण नहीं दिंदी कि मैनूं गुरु चरणा च चुकी रहण तो इस प्रकार गुरु प्यारो ज्ञान मन नूं इन्ना पता है कि सानूं पता कोई नहीं गुरुद्वारे पता सुन लई आउणी पता करन लई आउणे ते पता फिर भुलाउणा नहीं चाहीदा। जे कबर महम्मद साहब की कहती मैं सदा ली चुकी रहना है अस जागते जिंदे हैं सदा ली गुरु ग्रंथ साहब के चरणा चुके रहना है कदे बेशुकरे नहीं होना गुरु की मान साडा शीस है करो विचार। आप जी इतिहास की कथा शाम के दीवान विच रोज सरवण करते हो बड़ा भारी जंग युद्ध होया जिस विच बहुत पहाड़ियां का नुकसान होया कुछ गुरु के सूरबीर योधे भी शहीद होए कुछ जख्मी होए सतगुरु सच्चे पातशाह ने कृपा दृष्टि नाल जख्मियां दी दर्द दूर कर दित्ती। साल पत्तर दा बहाना बना के रातों रात जख्म भी ठीक कर दिते। उधर पहाड़ियां दे घरां च रोना पिया होया सिर खोंदे ने वाल पुटदे ने किसे संबंधी मरिया चाचा ताया मरिया किसे दा भतीजा भरा मरिया किसे दा कोई मरिया ते रोना कलौना पिया होया। भला ख्याल करो गुरु साहब नूं की लोड़ दी जंग कर क्यों लड़ाइया कीतियां कोई कारण हर गल दा मुढ कोई जरूर हुंदा है पिछे विचार आई होवेगी। तो धन गुरु तेग बहादुर पातशाह शाम देश नूं गए ने गुरु नानक पातशाह भी गए सन उदों राजियां दी सुलह कराई ती जंग ना हो बेकार जाना ना जान सुलह करवा दित्ती। उस राजे ने पुत्र की मंग की घर पुत्र का वर दिता रतन राज पैदा होया सियाणा होण तों गुरु की निशानी मोर दी मत्थे ते देखी माता ने दस्या उसी ने गुरु तेग बहादुर की कृपा नाल तू पुत्र प्रगट होया है अपने पिता की गद्दी ते बैठा सी ते बहुत कीमती वस्तुआं लेके आया सो कुछ गुरु के सिख लैके आए सन उन्हां समयां दा उन्हां विच प्रसादी हाथी है बहुते वड्डे कार दा नहीं रंग उसका शरीर का काला है मत्थे ते जिहड़ा प्रसादा हुंदा है वड्डा पकाया आम बीबियां पकाया करदे सी पिछे हुण रवाज बदल गया निके निके प्रसादे जिन्ना चिट्टा चटाक काले रंग शरीर दे मत्थे ते उहदी प्रसादे भाव रंग तों चिट्टी धारी पूछ तक पिछे नूं जांदी उहदा नां ही प्रसादी हाथ इस गल तों पिया सी ते बड़े कौतक करदा है ਇਹੋ ਜਿਹਾ ਇਸ਼ਾਰਾ ਕਰੋ ਉਹੀ ਕੰਮ ਕਰਦਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਦਾ ਜੋੜਾ ਝਾੜ ਕੇ ਅੱਗੇ ਰੱਖਦਾ ਹੈ ਸੋ ਗੰਗਾ ਸਾਗਰ ਲੈ ਕੇ ਚਰਨ ਘੁਮਾਉਂਦਾ ਹੈ ਸੁੰਡ ਵਿੱਚ ਚੌਰ ਲੈ ਕੇ ਸਾਹਿਬਾਂ ਦੇ ਫੇਰਦਾ ਹੈ ਤੀਰ ਚਲਾਉਂਦੇ ਤੇ ਚੁੱਕ ਚੁੱਕ ਲਿਆ ਕੇ ਦਿੰਦਾ ਹੈ ਇਸ ਤਰ੍ਹਾਂ ਦੇ ਕੌਤਕ ਕਰਨ ਵਾਲਾ ਪ੍ਰਸ਼ਾਦੀ ਹਾਥੀ ਸੀ ਇਸੇ ਪ੍ਰਕਾਰ ਚੰਦਨ ਦੀ ਚੌਂਕੀ ਇਸ ਵਿੱਚੋਂ ਕਲਾ ਦਬਾਉਣ ਤੋਂ ਪੁਤਲੀਆਂ ਨਿਕਲਦੀਆਂ ਤੇ ਖੇਡਦੀਆਂ ਕਟੋਰਾ ਚਾਂਦੀ ਦਾ ਇਸ ਪ੍ਰਕਾਰ ਪੰਜ ਕਲਾ ਸ਼ਸਤਰ ਕਲਾ ਦਬਾਉਣ ਤੋਂ ਦੇਖਣ ਨੂੰ ਇੱਕ ਛੋਟਾ ਪ੍ਰਤੀਤ ਹੁੰਦਾ ਹੈ ਪਰ ਪੰਜ ਰੂਪ ਆਪਣੇ ਧਾਰ ਲਈ ਬਰਸ਼ੀ ਬਣ ਜਾਂਦਾ ਹੈ ਬਤੂਕ ਬਣ ਜਾਂਦਾ ਹੈ ਤਮਾਚਾ ਬਣ ਜਾਂਦਾ ਹੈ ਹੋਰ ਕਈ ਕੁਛ ਬਣ ਜਾਂਦਾ ਹੈ ਵੱਖਰੇ ਵੱਖਰੇ ਰੂਪ ਧਾਰਦਾ ਹੈ। ਇਸ ਪ੍ਰਕਾਰ ਇਹੋ ਜਿਹੀਆਂ ਸੁੰਦਰ ਵਸਤੂਆਂ ਜਦੋਂ ਵੇਖੀਆਂ
ਕਿੰਨ ਵੇਖੀਆਂ ਭੀਮ ਚੰਦ ਨੇ ਕੀ ਲੋੜ ਪੈ ਗਈ ਗੁਰੂ ਕੇ ਸਿੰਘਾਂ ਵੱਲੋਂ ਬਹੁਤ ਕੀਮਤੀ ਚਾਨਣੀ ਤੇ ਤੰਬੂ ਬਣਿਆ ਹੋਇਆ ਹੈ ਜਿੰਨਾ ਸਮਿਆਂ ਦਾ 2.5 ਲੱਖ ਰੁਪਈਆ ਉਹਨਾਂ ਸਮਿਆਂ ਦਾ ਲੱਗਾ ਅੱਜ ਦਾ ਨਹੀਂ ਧਿਆਨ ਮਾਰ ਕੇ ਵੇਖੋ ਤੇ ਰੁਪਈਏ ਦਾ ਕੀ ਕੁਛ ਆ ਜਾਂਦਾ ਸੀ ਇੱਕ ਰੁਪਈਏ ਦਾ ਛੋਟੇ ਹੁੰਦੇ ਸਾਂ ਬਜ਼ੁਰਗਾਂ ਗੱਲਾਂ ਕਰਿਆ ਕਰਨੀਆਂ ਰੂਸ ਪ੍ਰਾਪੇ ਆਪ ਪੰਜਾਬੇ ਆਊ ਰੁਪਈਏ ਸਿਰ ਵਕਾਊ ਇੰਨਾ ਮਹਿੰਗਾ ਹੋ ਜੂ ਹੁਣ ਵੇਖ ਲਓ 50-50 ਰੁਪਈਏ ਦੀ ਸਿਰ ਕਿੰਨੀਆਂ ਗੱਲ ਵਸਤੂਆਂ ਦੁਨੀਆਂ ਦੀਆਂ ਵਿਕਦੀਆਂ ਨੇ ਉਦੋਂ ਬੜੀ ਕੀਮਤ ਸੀ ਪੈਸੇ ਦੀ ਪਰ ਜਿਸ ਤੰਬੂ ਤੇ ਚਾਨਣੀਆਂ ਤੇ 2.5-2.5 ਲੱਖ ਰੁਪਈਆ ਉਹਨਾਂ ਸਮਿਆਂ ਦਾ ਲੱਗਾ ਉਹ ਕਿੱਡੀਆਂ ਕੁ ਸੁੰਦਰ ਤੇ ਕਿੱਡੀਆਂ ਹੋਣਗੀਆਂ ਰੇਸ਼ਮ ਦੀਆਂ ਡੋਰੀਆਂ ਪਛਿੰਦੇ ਤੇ ਬਣੇ ਹੋਏ ਵੇਲ ਬੂਟੇ ਕੱਟੇ ਹੋਏ ਜਾਨਵਰ ਆਦਿ ਹੋਰ ਕਾਰ ਬਣੇ ਹੋਏ ਅਤਿ ਸੁੰਦਰ ਇਹੋ ਜਿਹਾ ਤੰਬੂ ਇਹੋ ਜਿਹੀ ਚਾਨਣੀ ਇਹੋ ਜਿਹੀਆਂ ਵਸਤੂਆਂ ਗੁਰੂ ਦਰਬਾਰ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸਰੀਰ ਕਰਕੇ ਆਜੋ ਸੋਤੀ ਹੈ ਪੁੱਤਰ ਅਕਾਲ ਪੁਰਖ ਦੇ ਨੇ ਸ਼ਕਤੀ ਹੈ ਉਸ ਮੌਕਾ ਨਗਾਰਾ ਮੜਾਇਆ ਤੇ ਉਹਦਾ ਨਾਂ ਰਣਜੀਤ ਰੱਖਿਆ ਅਦਾਰ ਰਣ ਨੂੰ ਜਿੱਤਣ ਵਾਲਾ ਜਦੋਂ ਉਹਦੇ ਤੇ ਸੱਟਾਂ ਚੋਬਾਂ ਪਈਆਂ ਉਹਦੀਆਂ ਗੂੰਜਾਂ 3-3, 4-4 ਮੀਲ 4 ਸਵੇਰੇ ਪਹਾੜ ਗੂੰਜੇ ਵਿਧੀ ਚੰਦ ਭਾਵ ਉਸ ਮੌਕਾ ਭੀਮ ਚੰਦ ਦੀ ਕੰਨੀ ਜਦੋਂ ਆਵਾਜ਼ ਪਈ ਪੁੱਛਿਆ ਵੀ ਇਹ ਨਗਾਰਾ ਕਿੱਥੇ ਵੱਜਦਾ ਹੈ ਦੱਸਿਆ ਇਹ ਦੂਨ ਚ ਵੱਜਦਾ ਇਹ ਅਨੰਦਪੁਰ ਚ ਵੱਜਦਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸਾਹਿਬ ਦੇ ਪੁੱਤਰ ਹਰਗੋਬਿੰਦ ਸਾਹਿਬ ਦੇ ਪੋਤਰੇ ਵਜਾਉਂਦੇ ਹਨ ਜਦੋਂ ਖੁਸ਼ੀ ਚ ਆਉਂਦੇ ਹਨ ਜਾਂ ਬਾਹਰ ਮਹੱਲਾ ਆਦਿਕ ਚੜ੍ਹਦੇ ਹਨ ਉਹਨੇ ਵੇਖਣ ਆਉਣ ਦੀ ਇੱਛਾ ਪ੍ਰਗਟ ਕੀਤੀ ਤੇ ਜਦੋਂ ਆਇਆ ਤੇ ਗੁਰੂ ਕਾ ਦਰਬਾਰ ਵੇਖਿਆ ਮੋਲ ਸੁਵਸਥਾ ਵੇਖੀਆਂ ਤੇ ਮੁੱਖ ਉਹਦਾ ਫਿਰ ਖੁੱਲਾ ਹੀ ਰਹਿ ਗਿਆ ਅੱਖਾਂ ਚੱਡੀਆਂ ਰਹਿ ਗਈਆਂ ਹੈਰਾਨ ਹੋ ਗਿਆ ਇਹੋ ਜਿਹੀਆਂ ਕੀਮਤੀਆਂ ਵਸਤੂ ਸਾਡੇ ਰਾਜਾਂ ਦੇ ਦਰਬਾਰ ਵਿੱਚ ਕਦੇ ਨਹੀਂ ਵੇਖੀਆਂ ਜਾਈਆਂ ਇਹ ਛੋਟੀ ਜਿਹੀ ਉਮਰ ਵਿੱਚ ਇੰਨਾ ਪ੍ਰਤਾਪ ਸਤਿਗੁਰੂ ਜਾਣੀ ਜਾਣ ਹਨ ਵੇਖ ਕੇ ਲੁਭਾਇਮਾਨ ਹੋ ਗਿਆ ਚਿੰਤਾ ਤੁਰ ਹੋ ਗਿਆ ਤੇ ਕਿਸੇ ਤਰ੍ਹਾਂ ਇਹ ਵਸਤੂਆਂ ਮੇਰੇ ਕੋਲ ਆ ਜਾ ਇੱਥੋਂ ਜੰਗ ਯੁੱਧ ਦਾ ਮੁੱਢ ਵੱਜਾ ਕਿ ਲੋੜ ਸੀ ਗੁਰੂ ਸਾਹਿਬ ਨੂੰ ਜੰਗ ਕਰਨ ਦੀ ਉੱਥੋਂ ਜਾ ਕੇ ਚਟਾਪਟੀ ਮਨ ਨੂੰ ਲੱਗੀ ਹੋਈ ਹੈ ਵਜ਼ੀਰਾਂ ਨਾਲ ਸਲਾਹ ਕੀਤੀ ਕਿਸ ਤਰ੍ਹਾਂ ਲਿਆਈਏ ਵਜ਼ੀਰ ਕਹਿੰਦੇ ਜੀ ਇਹ ਕਿਹੜੀ ਗੱਲ ਹੈ ਉਹ ਤੇ ਅਜੇ ਕੱਲ੍ਹ ਦਾ ਬੱਚਾ ਹੈ ਤੇ ਤੁਹਾਡੇ ਬੱਚੇ ਜਮੇਰ ਦਾ ਸਗਨ ਆਉਣ ਵਾਲਾ ਹੈ ਫਤਿਹ ਸਿੰਘ ਰਾਜੇ ਦੀ ਪੁੱਤਰੀ ਦਾ ਅਸੀਂ ਬਹਾਨੇ ਨਾਲ ਮੰਗ ਕੇ ਲਿਆ ਦਿੰਦੇ ਹਾਂ ਤੇ ਤੁਸੀਂ ਮੇਰੇ ਤੇ ਕਬਜ਼ਾ ਕਰ ਲਿਓ ਦਿਓ ਨਾ ਇਹ ਕਿਹੜੀ ਗੱਲ ਇਹ ਮਨ ਦੀ ਖੁਟਿਆਈ ਇਹ ਉਹਨਾਂ ਦੇ ਮਨ ਸੋਚ ਉਹ ਸਿਆਣੇ ਬਣ ਕੇ ਆਏ ਚੱਲ ਕੇ ਆ ਕੇ ਪਿਆਰ ਨਾਲ ਬੜੇ ਹੌਸਲੇ ਨਾਲ ਤੇ ਨਾਲੇ ਵਡੇ ਆ ਕੇ ਤੇ ਨਾਲੇ ਦਬਕੇ ਨਾਲ ਹਰ ਇੱਕ ਚੀਜ਼ ਮੰਗਣ ਲਈ ਕੋਈ ਦੇ ਜਾਂਦਾ ਤੁਹਾਨੂੰ ਦੇਣੀ ਚਾਹੀਦੀ ਹੈ ਸਾਡੇ ਰਾਜੇ ਜੂ ਹੋਏ ਨਾਲੇ ਪਿਆਰ ਵਧੂਗਾ ਕਿਸ ਪ੍ਰਕਾਰ ਰਾਜਿਆਂ ਦਾ ਸਿਰ ਘਰ ਚ ਰਹਿੰਦੇ ਹੋਈਏ ਉਹ ਖੋ ਵੀ ਸਕਦੇ ਆ ਇਸ ਆਰ ਕਈ ਗੱਲਾਂ ਉਤਲੀਆਂ ਹੇਠੀਆਂ ਹਜ਼ੂਰ ਹੱਸਦੇ ਰਹੇ ਅੰਤਰ ਜਾਮੀ ਸਤਿਗੁਰੂ ਪੁੱਤਰ ਮਿਲਿਆ ਤੇ ਸੰਗਤਾਂ ਦੀ ਪ੍ਰੇਮ ਭੇਟਾ ਹੈ ਤੂੰ ਮੁੱਲ ਨਹੀਂ ਖਰੀਦੀਆਂ ਤੇ ਨਾ ਕਿਸੇ ਕੋ ਮੰਗ ਕੇ ਲਈਆਂ ਇਹ ਗੁਰੂ ਘਰ ਦੀ ਵਸਤੂ ਗੁਰੂ ਘਰ ਚ ਰਹੂਗੀ ਇਸ ਤਰ੍ਹਾਂ ਨਹੀਂ ਕਿਸੇ ਨੂੰ ਦਿੱਤੀ ਜਾ ਸਕਦੀ ਜਿਵੇਂ ਤੁਸੀਂ ਚਾਹੁੰਦੇ ਉੱਠੇ ਹੋ ਕੇ ਵਾਪਸ ਚਲੇ ਗਏ ਉਹ ਨਹੀਂ ਮੰਨਦਾ ਬੜੇ ਦੁਖੀ ਹੋਈ ਫਿਰ ਚਿੱਠੀ ਲਿਖੀ ਤੇ ਚਿੱਠੀ ਚ ਦਬਕਾ ਮਾਰਿਆ ਇਹ ਵਸਤੂਆਂ ਲੈ ਕੇ ਹਾਜ਼ਰ ਹੋ ਆਣ ਕੇ ਸਾਡੇ ਪਾਸੋਂ ਮਾਫ਼ੀ ਮੰਗ ਨਹੀਂ ਤੇ ਅਨੰਦਪੁਰ ਛੱਡਣਾ ਪਊ ਜਾਂ ਫਿਰ ਜੰਗ ਲਈ ਤਿਆਰ ਹੋ ਜਾ ਇਹ ਚਿੱਠੀ ਚ ਲਿਖਿਆ ਸੀ ਭੀਮ ਚੰਦ ਨੇ ਹਜ਼ੂਰ ਸੱਚੇ ਪਾਤਸ਼ਾਹ ਨੇ ਉੱਤਰ ਦਿੱਤਾ ਜੋ ਤਵਾਰੀਖ ਵਾਲਾ ਗਿਆਨੀ ਗਿਆਨ ਸਿੰਘ ਲਿਖਦਾ ਤੈ ਹੂੰ ਗਜ ਹਾਥੀ ਤੈ ਹੂੰ ਗਜ ਨਹਿ ਮਾਫ਼ੀ ਤੈ ਹੂੰ ਨਹੀ ਪੁਰ ਤਜਕ ਤੇ ਅੰਤ ਸੁਧੈ ਹੂੰ ਜੰਗ ਨਿਸ਼ੰਗ ਤੁਮ ਸੰਗ ਲੈ ਹੂੰ ਜਿਨ੍ਹਾਂ ਕਾਲ ਨਾ ਸੋਰ ਔਰ ਕੀ ਕਰੂੰ ਔਰ ਨਾ ਠੌਰ ਔਰ ਕੀ ਸੋ ਜੰਗ ਤੁਮ ਸੰਗ ਨਸੰਗ ਲੈ ਹੂੰ ਦੇਰ ਨਾ ਕਰੋ ਜੇ ਸ਼ਕਤ ਰਹਿ ਹੂੰ ਸਾਨੂੰ ਅਕਾਲ ਪੁਰਖ ਤੋਂ ਬਿਨਾਂ ਕਿਸੇ ਦੀ ਓਟ ਨਹੀਂ ਅਸੀਂ ਹੋਰ ਕਿਸੇ ਦੀ ਪ੍ਰਵਾਹ ਨਹੀਂ ਕਰਦੇ ਤੇ ਜੇ ਤੇਰੇ ਵਿੱਚ ਸ਼ਕਤੀ ਹੈ ਜੰਗ ਕਰਨ ਦੀ ਤੇ ਫਿਰ ਤੂੰ ਦੇਰ ਨਾ ਕਰ ਜਦੋਂ ਮਰਜ਼ੀ ਚੜ ਕੇ ਆ ਜਾ ਤਿਆਰ ਬੈਠੇ ਹੈ ਇਹੋ ਜਿਹਾ ਮੂੰਹ ਤੋੜਵਾਂ ਜਵਾਬ ਸੱਚੇ ਪਾਤਸ਼ਾਹ ਦਿੱਤਾ ਦੱਸੋ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਕੀ ਕਸੂਰ ਲਾਲਚ ਤੇ ਹੁਣ ਉਹਦਾ ਘਰ ਕਰ ਗਿਆ ਸੋ ਲਾਲੇ ਛੁੱਡ ਅੰਦੇ ਹੋ ਲਾਲਚ ਦੁੱਖ ਭਾਰੀ ਦੋਬੀ ਕਾਵਿ ਸਾਹੋ ਨਾ ਕੀਤੇ ਜੇਕਾ ਪਾਰ ਵਸਾਏ ਜਿੱਥੋਂ ਤੱਕ ਵੀ ਹੋ ਸਕੇ ਇਹ ਲਾਲ ਜੀਵ ਨੂੰ ਅੰਨਿਆਂ ਤੇ ਬੋਲਿਆਂ ਕਰ ਦਿੰਦਾ ਇਸ ਗੱਲ ਤੋਂ ਜੰਗ ਸ਼ੁਰੂ ਹੋਈ
धन गुरु गोबिंद सिंह महाराज साहब सच्चे पातशाह जी ने केदनी प्रकाश दे बेनती करन तों ओदी दून भी चले गए पौंटा साहब साया ओथों दी लंघना सी इन्ना बरात लेके फतेह शाह दे जाना सी नाल ये मन बना लिया कि होर राजे भी बरात विच जाने है ते नाल फौजां भी खड़नी है ते जांदे जांदे पौंटा उजाड़ जाइए रेंदे सारियां नूं मार जाइए सब को लुट के लै जाइए ये नीत बना ली। इस प्रकार महाराज साहब जानी जान सी पहलों मोर्चे ला के सिंघां नूं रस्ता रख दिता उतरा नहीं सी डकन की लोड़ पर उपर दी वाल के बच्चा टाइम ना पहुंच नहीं सकदा साहबां डकिया पुछिया माफी मंगी लंघन दिता फतेह शाह ने ते मेदनी प्रकाश की महाराज साहब ने सुलह करवाई सी कि पहलों लड़दे सन उन्हें गुरु साहबां नूं भी सद्या सवा लख दा तंबोल समगरी भेजी सिख लै सिख लै के गए उत्थे फिर भीम चंद ने उल्टी खेड खेडी ये खट लुट लो खोलो इन्हां दी इन्हां नूं मार दिओ गुरु किसे सियाणे सन अपना समान भी सांभिया उन्हां नाल झपट भी होई ते वापस आ गए पहला जंग उत्थे होया। तो भाव इस प्रकार जंग शुरू हो गए किन्ने जंग महाराज साहब ने 14 जंग लड़े। इस प्रकार जंग का कारण की सी गुरु साहब क्यों लड़े ये ख्याल देन की लोड़ है कोई बुढ़ हुंदा कोई कारण हुंदा है लालच इन्हां राजां नूं अन्या बोलियां करी बैठा है ते गुरु साहबां दे विच की कसूर है चढ़ के आए नूं उत्तर देना ये तो बहादुरां दा कम है सूरमियां दा कम है। इस प्रकार गुरु साहब सच्चे पातशाह जी दे दरबार विच तो जदों ये फौज चढ़ के आई ते घेरा पिया ते होर राजे राजे दे ताल जेड़े भाव लगे हुए सन काफी समा घेरा पिया रहा फिर जेड़ा मारिया गया केसरी चंद जसवालिया इहदे संबंध विच पिछे आ चुका है बड़ा सकीमी सी बड़ा सूरमा सी बड़ा निशान की सी ओदी जो हालात होए तुसी सुन चुके हो कल दे दीवान च बड़ा सोग कीता इन्हां पहाड़ियां ने बड़ी चिंता की धन भी गया सूरमे भी गए घर घर मौतां भी हो गईयां रोना भी पै गया हार भी हो गई सो हुण कित्थे मूंह देवांगे की करांगे। फिर कटोटिया आदिक घमंड जंद आदिक होर आए ने ਉਹ ਆ ਕੇ ਜੋ ਫਲਾਉਣੀਆਂ ਦੇ ਰਹੇ ਨੇ ਜੋ ਫੂਕ ਦੇ ਰਹੇ ਨੇ ਇਸ ਪ੍ਰਕਾਰ ਇਹ ਫੇਰ ਅਗਲੇ ਦਿਨ ਦੇ ਜੰਗ ਦੀ ਰੰਭਤਾ ਹੋ ਰਹੀ ਹੈ। ਉਸ ਵਿੱਚ ਮੰਡੀ ਵਾਲਾ ਰਾਜਾ ਵੀ ਹੈ ਜੋ ਸੋਚ ਰਿਹਾ ਵੀ ਇਹਨਾਂ ਮੂਰਖਾਂ ਅੱਗੇ ਮਾਰ ਖਾਧੀ ਹੈ ਤੇ ਹੁਣ ਫੇਰ ਖਾਣੀ ਤੇ ਜੇ ਮੈਂ ਇਹਨਾਂ ਨੂੰ ਸਮਝਾ ਬੈਠਾ ਤਾਂ ਉਲਟਾ ਮੇਰੇ ਪੇਸ਼ ਪੈ ਜਾਣਗੇ ਤਾਂ ਪਿੱਛੇ ਵਪਾਰ ਲੱਗ ਕੇ ਮੈਨੂੰ ਤਮਾਸ਼ਾ ਵੇਖਣੇ ਦਿਓ ਮਨਾ। ਉਹ ਸੋਚ ਰਿਹਾ ਇਹ ਗੱਲਾਂ ਕੱਲ ਦੇ ਦੀਵਾਨ ਸੰਧ ਸੀ ਜਿੱਥੋਂ ਇਹ ਭਾਵ ਕਥਾ ਦੀ ਸਮਾਪਤੀ ਹੋਈ। ਇਸ ਪ੍ਰਕਾਰ ਨਾਲ ਇਹ ਵੀ ਸੋਚ ਰਿਹਾ ਵੀ ਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਦੀ ਜੋਤ ਸਾਰੇ ਬ੍ਰਹਿਮੰਡ ਚ ਵਿਚਰ ਕੇ ਚਿੱਤ ਦੀ ਪ੍ਰਾਪਤੀ ਕਰਨ ਵਾਲੀ ਨਾਲੇ ਇਹ ਵੀ ਸੋਚ ਰਿਹਾ ਇਹਨਾਂ ਦੇ ਪਿਤਾਮਾ ਪਿਤਾ ਦੇ ਪਿਤਾ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਤੇ ਲੱਖ ਲੱਖ ਫੌਜ ਚੜ ਕੇ ਆਈ ਸੀ ਤੇ ਫਿਰ ਵੀ ਜਿੱਤੀ ਹੁੰਦੀ ਰਹੀ ਹੈ ਇਹਨਾਂ ਪਹਿਲੇ ਜੰਗਾਂ ਜਿੱਤ ਕੀਤੀ ਹੈ ਇਸ ਕਿਉਂ ਨਾ ਕਰਨਗੇ ਨਾਲੇ ਅੱਗੇ ਜਿੱਤ ਹੋਈ ਹੈ ਤੇ ਇਹਨਾਂ ਦੇ ਸਿੱਖਾਂ ਵੱਲ ਗੁਰੂ ਸਾਹਿਬ ਆਪ ਨੇ ਸਾਹਮਣੇ ਆਏ ਆਪਣੇ ਤਿੱਖੇ ਤੀਰ ਅਜੇ ਨਹੀਂ ਚਲਾਏ ਜੇ ਉਹਨਾਂ ਚਲਾਤੇ ਤੇ ਫੇਰਨ ਦਾ ਕੀ ਬਣੂ ਤੇ ਕੁਝ ਹੋਰ ਵੀ ਚਾਹੁੰਦੇ ਵੀ ਨਹੀਂ ਲੜਨਾ ਚਾਹੀਦਾ ਫਿਰ ਦੋ ਤਿੰਨਾਂ ਦੇ ਫੂਕ ਦੇਣ ਤੋਂ ਤਿਆਰੀ ਹੋ ਰਹੀ ਹੈ ਅਗਲੇ ਜੰਗ ਦੀ ਐਸ ਭਾਵ ਜੰਗ ਵਿੱਚ ਤਾਂ ਸਮਾਨ ਜੀ ਕਿਉਂਕਿ ਰਹੂ ਸਮਾਂ ਕਿਉਂ ਸਿੰਘਾਂ ਦੇ ਮਨ ਚ ਕੁਝ ਮਾਣ ਆ ਗਿਆ ਸੀ ਅਸੀਂ ਜੰਗ ਮਰਿਆ ਮਾਰਿਆ ਅਸੀਂ ਲੜਿਆ ਜਿੱਤਿਆ ਅਗਲੇ ਜੰਗ ਵਿੱਚ ਫੇਰ ਸਿੰਘਾਂ ਦੀ ਜਿੱਤ ਹੋਵੇਗੀ ਜਿੱਥੇ ਕਿ ਜੇ ਆਪਾਂ ਪਹੁੰਚੇ ਸਾ ਅੱਗੇ ਵਿਚਾਰ ਮਿਲ ਜੁਲ ਕੇ ਕਰੀਏ ਇਹ ਭਾਵ ਮੰਡੀ ਵਾਲਾ ਰਾਜਾ ਸੋਚ ਰਿਹਾ ਸੀ ਤੇ ਜੋ ਗੱਲਾਂ ਬਾਤਾਂ ਹੋ ਰਹੀਆਂ ਨੇ ਉਹ ਆਪਾਂ ਨੂੰ ਪ੍ਰਾਪਤੀ ਹੋ ਰਹੀ ਕਵੀ ਸੰਤੋਖ ਸਿੰਘ ਜੀ ਗੁਰੂ ਬਖਸ਼ਿਸ਼ ਪਾ ਕੇ ਛੰਦਾਬੰਦੀ ਵਿੱਚ ਗੁਰੂ ਕਾ ਇਤਿਹਾਸ ਲਿਖ ਰਿਹਾ ਹੈ ਆਓ ਵਿਚਾਰ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਇੱਕ ਘਮੰਡ ਚੰਦ ਵੀਰ ਕਟੋਚੀ ਰਹੀ ਹੋਂਸ ਰਣ ਕੇਰੇ। ਇਹਦੇ ਮਨ ਵਿੱਚ ਹੌਂਸ ਹੈ ਇਹਦੇ ਮਨ ਵਿੱਚ ਕੁਝ ਤੌਂਕਲਾ ਹੈ ਇੱਕ ਤਰ੍ਹਾਂ ਕਰਾਂਗੇ ਉਹ ਕਰਾਂਗੇ ਉਹ ਘਮੰਡ ਚੰਦ ਬੜਾ ਘਮੰਡ ਹੈ ਬੜਾ ਮਾਣ ਹੈ ਇਸ ਨੂੰ ਸੋ ਬੜਾ ਵੀਰ ਬਹਾਦਰ ਹੈ ਕਟੋਚੀਆ ਨਾਲ ਹੈ ਇਸ ਪ੍ਰਕਾਰ ਹਵਸ਼ ਮਨ ਚ ਰੱਖੀ ਹੋਈ ਹੈ ਹੋਰ ਜੰਗ ਜਿੱਤਣ ਦੀ ਅਸੀਂ ਨਾ ਹੁੰਦੇ ਐ ਕਰਨਾ ਸੀ ਜੇ ਕਰਨਾ ਸੀ ਛੇਵੇਂ ਪਾਤਸ਼ਾਹ ਵੇਲੇ ਪਹਿਲਾ ਜੰਗ ਜਿੱਤਿਆ ਤੇ ਪੈਂਦੇ ਖਾਂ ਬੜਾ ਬਲੀ
ਉਹਦੇ ਮਨ 'ਚ ਬੜਾ ਮਾਣ ਸੀ। ਡੇਰਾ ਤੇ ਨਾਂ ਸੁਣ ਕੇ ਸਾਰੇ ਡਰ ਜਾਂਦੇ, ਜੰਗ ਜਿੱਤਿਆ ਹੀ ਮੈਂ ਆ, ਅੰਤਰਗਾਮੀ ਸਤਿਗੁਰਾਂ ਦੂਜੇ ਜੰਗ ਵਿੱਚ ਉਹਨੂੰ ਨਾਲ ਹੀ ਨਹੀਂ ਸੱਦਿਆ, ਆਣ ਤੋੜਤਾ, ਉਹ ਵੀ ਜਿੱਤ ਕੇ ਵਿਖਾਇਆ। ਇਸ ਪ੍ਰਕਾਰ ਇਹਨਾਂ ਨੂੰ ਵੀ ਹਉ ਸੀ, ਹਵਸ ਸੀ ਮਨ ਵਿੱਚ, ਅਸੀਂ ਜੇ ਕਰਾਂਗੇ ਅਸੀਂ ਉਹ ਕਰਾਂਗੇ। ਉਹ ਕਵੀ ਜੀ ਦੱਸ ਰਹੇ ਹਨ, ਭੀਮ ਚੰਦ ਔਰ ਧੀਰਜ ਧਰ ਕਰ ਉੱਠੇ ਸਰਬ ਤਿਸ ਵੈਰੇ। ਭੀਮ ਚੰਦ ਦਾ ਮਨ ਤਾਂ ਟੁੱਟ ਚੁੱਕਿਆ, ਨੀਵੀ ਪਾ ਕੇ ਰੋਈ ਜਾਂਦਾ, ਪਰ ਇਹਨਾਂ ਨੇ ਹੌਸਲਾ ਦਿੱਤਾ ਤੇ ਧੀਰਜ ਧਾਰੀ ਉਸਨੇ। ਸੋ ਉੱਠ ਕਰ ਉੱਠੇ ਸਰਬ ਤਿਸ ਵੈਰੀ, ਉਸ ਵੇਲੇ ਹੋਰ ਵੀ ਸਾਰੇ ਉੱਠੇ ਹਨ। ਇਹ ਮਸਲ ਸਲਾਹ ਇਹਨਾਂ ਦੀ ਹੋ ਰਹੀ ਹੈ। ਡੇਰੇ ਮੈਂ ਜਹ ਕਹਿ ਗਨ ਘਾਇਲ, ਪਰੇ ਪੀਰ ਕੋ ਪਾਵੈ। ਇਹਨਾਂ ਦੇ ਡੇਰਿਆਂ ਵਿੱਚ ਜਿਹੜੇ ਤੰਬੂ ਆਦਿ ਲੱਗੇ ਹੋਏ ਸਨ, ਮੈਂ ਜਹ ਕਹਿ ਜਿੱਥੇ ਜਿੱਥੇ ਵੀ ਘਾਇਲ ਜ਼ਖਮੀ ਪਏ ਸਨ, ਉਹ ਪੀੜ ਨਾਲ ਹਾਹਾਕਾਰ ਕਰ ਰਹੇ ਨੇ, ਪੀੜ ਨਾਲ ਤੜਫ ਰਹੇ ਨੇ, ਰੋ ਰਹੇ ਨੇ। ਕਲਗੀਧਰ ਪਿਤਾ ਦੀ ਕਿਰਪਾ ਦ੍ਰਿਸ਼ਟੀ ਨਾਲ ਪੀੜਾਂ ਵੀ ਖਤਮ ਕਰਤੀਆਂ, ਰਾਤੋ ਰਾਤ ਜ਼ਖਮ ਵੀ ਮੇੜ ਦਿੱਤੇ, ਇਹਨਾਂ ਦੇ ਓਦਾਂ ਹੀ ਤੜਫ ਰਹੇ ਨੇ ਤੇ ਰੋ ਰਹੇ ਹਨ। ਰੁੱਧ ਤੋਂ ਸੰਬੰਧੀ ਮਰ ਗਈ, ਮਿਲ ਮਿਲ ਛੂ ਕਿਉਂ ਪਾਵੈ। ਕਿੰਨੇ ਕੁ ਦਖਮਾਂ ਨਾਲ ਦੁਖੀ ਨੇ ਤੇ ਕਿੰਨੇ ਕੁ ਦਿਲੋਂ ਦੁਖੀ ਨੇ। ਕਿਸੇ ਦਾ ਕੋਈ ਸੰਬੰਧੀ ਮਰਿਆ, ਕਿਸੇ ਦਾ ਕੋਈ ਮਰਿਆ, ਕੇਤ ਗਰੁੱਧ ਸੰਬੰਧੀ ਮਰ ਗਏ, ਮਿਲ ਮਿਲ ਸ਼ੋਕ ਉਪਾਵੈ। ਸ਼ੋਕ ਬੜਾ ਮਨ ਵਿੱਚ, ਗਮ ਬੜਾ ਹੈ, ਇਹਦੇ ਮਨ ਚ ਇੰਨਾ ਸ਼ੋਕ ਗਮ ਹੈ, ਉਹਨੇ ਭਲਾ ਕਿੰਨਾ ਕੁ ਜੰਗ ਕਰਨਾ। ਆਪ ਹੀ ਵਿਚਾਰ ਕਰ ਲੋ, ਉਹ ਨਾਗਲੂ ਪਾਗਲੂ ਜਿੰਨੇ ਇਕੱਠੇ ਹੋਏ ਸਨ, ਕਿਸ ਪ੍ਰਕਾਰ ਰੋ ਰਹੇ ਨੇ। ਇਹ ਹਾਲਾਤ ਹੋਈ ਹੈ। ਗਈ ਗਿਰਨ ਮੈਂ ਸੁਧ ਗਨ ਮਰ ਗਈ, ਪਰੋ ਪੀਟਣਾ ਭਾਰ। ਉਹ ਗਈ ਗਿਰਨ ਪਹਾੜਾਂ ਵਿੱਚ ਸੁਧ ਖਬਰ, ਅੱਜ ਕੱਲ ਵਾਂਗੂ ਤਾਂ ਨਹੀਂ ਨਾ ਵੀ ਮਿੰਟੋ ਮਿੰਟੀ ਖਬਰ ਸਾਰੇ ਦੇਸਾਂ 'ਚ ਪਹੁੰਚ ਜਾਊ। ਉਦੋਂ ਬੰਦੇ ਜਾ ਕੇ ਦੱਸਦੇ ਵੀ ਇਤਰਾਂ ਹੋਇਆ ਇਤਰਾਂ ਹੋਇਆ, ਜਦੋਂ ਗਿਣਤੀ ਦੇ ਮਰਿਆਂ ਦੀ ਸੁਧ ਖਬਰ ਪਹੁੰਚੀ, ਗਨ ਮਰ ਗਏ, ਪਰਿਓ ਪੀਟਣਾ ਭਾਰੀ, ਘਰ ਘਰ ਪਿੱਟਣਾ ਤੇ ਰੋਣਾ ਹਰ ਇੱਕ ਘਰ ਘਰ ਸ਼ੁਰੂ ਹੋ ਗਿਆ ਹੈ। ਕੇਸ ਉਖਾਰਤ ਰੁਦਤ ਜਹਾਂ ਕਹੇ, ਉੱਚੀ ਧੁਨ ਤੇ ਨਾਰੇ। ਫਿਰ ਆਪਣੇ ਉਹ ਬੀਬੀਆਂ ਕੇਸ ਉਖਾੜਦੀਆਂ, ਸਿਰ ਦੇ ਵਾਲ ਪੁੱਟਦੀਆਂ, ਰੁਦਤ ਰੋਂਦੀਆਂ, ਜਹਕ ਉੱਚੀ ਉੱਚੀ ਧੁਨ ਨਾਲ ਚੀਕਾਂ ਮਾਰਦੀਆਂ, ਇਕੱਠੀਆਂ ਹੋ ਕੇ ਦਰਜ ਹੋਈ ਮਨ ਵਿੱਚ, ਕਿਸੇ ਦਾ ਪਤੀ ਖਤਮ ਹੋ ਗਿਆ, ਕਿਸੇ ਦਾ ਪੁੱਤ ਭਰਾ ਭਤੀਜਾ, ਕਿਸੇ ਦਾ ਕੋਈ ਮਰ ਗਿਆ। ਇਸ ਪ੍ਰਕਾਰ ਲੋਥਾਂ ਦੇ ਲੋਥਾਂ ਚੜੀਆਂ ਸਨ। ਇਹ ਹਾਲਾਤ ਪਹਾੜ ਵਿੱਚ ਹੋਈ ਹੈ। ਜਸਵਾਰੀ ਕੇ ਸੁਧ ਜਬ ਪਹੁੰਚੀ, ਗਨ ਰਾਣੀ ਮਿਲ ਰੂਵੈ। ਜਿਹੜਾ ਜਸਵਾਰੀ ਕੇਸਰੀ ਚੰਦ ਬਹੁਤਾ ਸੂਰਮਾ ਤੇ ਬਹੁਤਾ ਸਲਾਹਕਾਰ ਤੇ ਅੱਗੇ ਹੋ ਕੇ ਸਕੀਮਾਂ ਦੱਸਣ ਵਾਲਾ ਸੀ, ਇਤਰਾਂ ਹਾਥੀ ਤੋੜੀਏ, ਇੱਦਾਂ ਲੜੀਏ, ਕਿਲਾ ਬਣੀਏ, ਜਵਾਦਾ ਤੋੜੀਏ, ਕਬਜ਼ਾ ਕਰੀਏ, ਉਹਦੇ ਘਰ ਵੀ ਸੁਧ ਖਬਰ ਪਹੁੰਚ ਗਈ ਕੇਸਰੀ ਚੰਦ ਦੇ, ਵੀ ਤੇਰਾ ਚੰਦ ਹੁਣ ਈਦ ਦਾ ਬਣ ਗਿਆ, ਹੁਣ ਨੀ ਦਰਸ਼ਨ ਹੋਣੇ, ਉਹ ਵੀ ਸਪਾ ਸਰੀਰ ਛੱਡ ਗਿਆ ਹੈ, ਪਹੁੰਚੀ ਹੈ ਭਾਵ ਖਬਰ। ਹਾਹਾਕਾਰ ਜਹਾਂ ਕਹਿ ਉਤਰੇ, ਦ੍ਰਿਗ ਜਲ ਤੇ ਪਟ। ਉਸ ਮੌਕਾ ਉਹਦੀਆਂ ਰਾਣੀਆਂ ਮਿਲ ਮਿਲ ਕੇ ਰੋਂਦੀਆਂ ਤੇ ਹਾਹਾਕਾਰ ਹੋਰ ਜ਼ਿਆਦਾ ਮੱਚਿਆ, ਜਹਿ ਕਹਿ ਥਾਂ ਥਾਂ ਕੇ, ਆਓ ਉਚਰੇ ਉਚਾਰਦੀਆਂ ਰਸਨਾਂ ਤੋਂ ਤੇ ਦ੍ਰਿਗ ਨੇਤਰਾਂ ਤੋਂ ਜਲ ਇੰਨਾ ਵਗਦਾ ਹੈ ਕਿ ਪਟ ਧੋਵੇ, ਬਸਤਰ ਧੋ ਲੇ, ਗਲ ਦੇ ਲੀੜੇ ਭੇਂਦੇ, ਰੋ ਰੋ ਕੇ। ਰੋਣਾ ਠੀਕ ਨਹੀਂ, ਜਦੋਂ ਮਨ ਦੁਖਿਆ ਹੋਵੇ ਤੇ ਰਿਹਾ ਨਹੀਂ ਜਾਂਦਾ, ਰੋਣ ਰੋਣ ਵਿੱਚ ਫਰਕ ਹੈ। ਇੱਕ ਪਰਮੇਸ਼ਰ ਪ੍ਰਾਪਤੀ ਦਾ ਵਿਰਾਗ ਦਾ ਰੋਣਾ ਹੈ, ਔਰ ਰਹਿ ਨਾ ਸਕਾ ਮੈਨੂੰ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਓ। ਸਾਹਿਬਾਂ ਨੇ ਬਾਣੀ 'ਚ ਲਿਖਿਆ ਹੈ, ਰੋਮਣ ਵਾਲੇ ਜਿੱਤੜੇ ਸਭ ਬੰਨੇ ਪੰਡ ਬਰਾ ਲਓ। ਪਰਾਲੀ ਕੱਤੀ ਕਰ ਰਹੇ ਨੇ, ਘਾਹ ਫੂਸ ਹੀ ਬੰਨ ਰਹੇ ਨੇ ਜਿਹੜੇ ਰੋਂਦੇ ਨੇ। ਸੋ ਵਲੇਵੇ ਕਾਰਨ ਬਾਬਾ ਰੋਈਏ, ਰੋਵਣ ਸਗਲ ਵਿਕਾਰੂ। ਆਪਣੇ ਕੰਮਾਂ ਨੂੰ ਯਾਦ ਕਰਕੇ ਰੋਂਦੇ ਹੈ। ਸੋ ਇਸ ਪ੍ਰਕਾਰ ਰੋਣਾ ਬੇਕਾਰ ਹੈ, ਠੀਕ ਨਹੀਂ। ਬਹੁਤੇ ਰੋਣ ਨਾਲ ਅੱਖਾਂ ਦੀ ਜੋਤ ਜਲਦੀ ਘੱਟ ਜਾਂਦੀ ਹੈ, ਖੇਤਰ ਘੱਟ ਦਿਸਣ, ਭਾਵ ਜੋਤ ਘੱਟ ਜਾਂਦੀ ਹੈ, ਅੱਖਾਂ ਲੱਗ ਜਾਂਦੀਆਂ ਮੇਰੇ ਵਰਗੇ ਨੂੰ। ਵੱਡੇ ਹੋ ਕੇ ਤਾਂ ਲੱਗਣੀਆਂ ਹੀ ਆ, ਪਹਿਲੀ ਉਮਰ ਵਿੱਚ ਹੀ ਜਿਹੜਾ ਬਹੁਤਾ ਰੋਗ ਨਹੀਂ ਰੋਣਾ ਚਾਹੀਦਾ। ਕਿਤੇ ਵਿਜੇ ਮੁਕਤ ਗ੍ਰੰਥ ਪੜ੍ਹ ਕੇ ਵੇਖੋ, ਸਾਹਿਬਾਂ ਨੇ ਸਿੱਧ ਕਰਕੇ ਵਿਖਾ ਦਿੱਤਾ ਸੀ ਸਿੰਘਾਂ ਦੇ ਤਾਈ, ਕਿਸੇ ਘਰ ਵਿੱਚ ਕੋਈ ਮਰਿਆ ਤੇ ਬਹੁਤੇ ਰੋ ਰਹੇ ਨੇ, ਜਿਹਨੂੰ ਗੁਪਤਰੂਆਂ ਜਮ ਕਹਿੰਦੇ ਹੈ, ਉਹ ਕੰਧਾਂ ਦੇ ਬਨੇਰਿਆਂ ਤੇ ਐਵੇਂ ਬੈਠੇ ਨੇ ਜਿਵੇਂ ਕਰੰਗ ਦੇ ਦੁਆਲੇ ਇੱਲਾਂ ਬਹਿੰਦੀਆਂ। ਇਹਨੇ ਕਿਵੇਂ ਕਹਿੰਦੇ ਰੋਣ ਦੀ ਆਵਾਜ਼ ਸੁਣ ਕੇ ਆਏ, ਇਸ ਕਰਕੇ ਇਹ ਰੋਣਾ ਇਹਨਾਂ ਨੂੰ ਚੰਗਾ ਲੱਗਦਾ। ਜਿੱਥੇ ਬਹੁਤਾ ਰੋਣਾ ਹੋਵੇ, ਜਮ ਉੱਥੇ ਛੇਤੀ ਫੇਰਾ ਪਾਉਂਦਾ,
ਵੱਧ ਤੋਂ ਵੱਧ ਸ਼ੁਕਰਾਨਾ ਕਰਨਾ ਚਾਹੀਦਾ ਪਰਮੇਸ਼ਰ ਦਾ, ਜਿਸ ਕੀ ਬਸਤ ਅੱਗੇ ਰੱਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸਦੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਭੇਜਣ ਵਾਲਾ ਵੀ ਉਹੀ ਹੈ ਤੇ ਸੱਦਣ ਵਾਲਾ ਵੀ ਉਹੀ ਹੈ। ਕੰਮ ਨਹੀਂ ਕਰਨਾ ਚਾਹੀਦਾ। ਉੱਥੇ ਨਾਲ ਸਾਹਿਬਾਂ ਨੇ ਇਹ ਵੀ ਲਿਖਿਆ, ਵਿਜੇ ਮੁਕਤ ਗ੍ਰੰਥ ਕਲਗੀਧਰ ਜੀ ਨੇ, ਜਦੋਂ ਬੱਚੀ ਵਿਆਹੁਣੇ ਆ ਤੇ ਉਹਨੂੰ ਤੋੜਦੇ ਆ ਤੇ ਉਦੋਂ ਰੋਣਾ ਬਹੁਤਾ ਮਾੜਾ, ਬਹੁਤੀ ਵੱਡੀ ਅੱਪ ਸਕਦੀ। ਸਾਡੀ ਸ਼ਾਦੀ ਹੋਣ ਲੱਗੀ, ਜੀਤੋ ਨਾਲ ਸੀ, ਕਿਹਾ ਸੀ ਰੋਇਓ ਨਾ, ਸਾਹਿਬਾਂ ਦੇ ਤਾੜ ਕੇ ਕਿਹਾ, ਉਦਾਂ ਕਹਿਣ ਨੂੰ ਜੀ ਨਹੀਂ ਕਰਦਾ, ਆਪਣਾ ਹੀ ਪਰਿਵਾਰ ਹੈ, ਬੱਚੀਆਂ ਤੇ ਰੋਣੋ ਨਾ ਰਹੀਆਂ, ਸਾਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਤਾਂ ਆਦਿ ਲਿਖਿਆ ਹੋਇਆ। ਇਸ ਕਰਕੇ ਰੋਣਾ ਬਹਾਦਰੀ ਨਹੀਂ, ਠੀਕ ਨਹੀਂ। ਰੋਣਾ ਤੇ ਪਰਮੇਸ਼ਰ ਦੀ ਪ੍ਰਾਪਤੀ ਲਈ ਰੋਵੋ, ਰੋਣਾ ਦੇ ਸਮੇਂ ਲਈ ਰੋਵੋ। ਮਹਿੰਗਾ ਅਣਮੁੱਲਾ ਤੋਂ ਨਿਕਲ ਗਿਆ ਤੇ ਬਾਕੀ ਨਿਕਲ ਜਾਣਾ ਹੈ, ਸਤ ਸਮਾਂ ਨਹੀਂ ਸਾਂਭਿਆ ਗਿਆ। ਇਸ ਪ੍ਰਕਾਰ ਘਰ ਘਰ ਰੋਣਾ ਪਿਆ, ਪਿੱਟਣਾ ਪਿਆ, ਕੋਈ ਮੋਹ ਦਾ ਰੋਣਾ, ਕਿਸ ਪ੍ਰਕਾਰ ਦਾ ਰੋਣਾ ਹੈ, ਕਿਸ ਪ੍ਰਕਾਰ ਦੱਸ ਰਹੇ ਹਨ। ਪਹਿਲੋ ਕਹੂੰ ਸ਼ੂਕ ਵੱਧ ਗਿਰ ਗਨ ਰੋਦਤ ਬਾਇਸ ਧਾਰ। ਪਹਿਲੋ ਕਹੂੰ, ਸੋ ਕਵੀ ਜੀ ਕਹਿੰਦੇ ਮੈਂ ਕਿੱਥੋਂ ਕੁ ਤੱਕ ਕਹਾਂ, ਕਿੱਥੋਂ ਕੁ ਤੱਕ ਲਿਖ ਦੇਵਾਂ। ਸ਼ੋਕ ਵੱਧ ਗਿਰ ਗਨ, ਗਿਰ ਪਹਾੜਾਂ ਦੇ ਵਿੱਚ ਗਿਣਤੀ ਦਾ ਕਿੰਨਾ ਕੁ ਸ਼ੋਕ ਹੈ। ਰੋਦਤ ਬਾਇਸ ਧਾਰਾ, ਬਾਈ ਧਾਰ ਸਾਰਾ ਹੀ ਰੋ ਰਿਹਾ ਹੈ। ਬਹੁਤੇ ਰਾਜੇ ਇਕੱਠੇ ਸਨ ਹਰਕ ਦੇ ਫੌਜ ਵਿੱਚ, ਪਿੰਡਾਂ ਹੋਰ ਇਲਾਕਿਆਂ ਦੇ ਭਾਵ ਜਿੰਨੇ ਆਏ ਸਨ, ਤੇ ਸਸਰਾਂ ਦੇ ਸਸਰੇ ਵਿੱਚ ਗਏ ਸਨ। ਹਾਥੀ ਨੇ ਕਾਹੀ ਮਦਦ ਕੀਤੀ, ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ, ਸੁੰਡ ਨਾਲ ਵੀ ਕੱਟੇ, ਪੈਰਾਂ ਥੱਲੇ ਵੀ ਮਿੱਧੇ, ਸਿੰਘਾਂ ਨੇ ਵੀ ਚੰਗੀ ਵਾਢੀ ਧਰੀ। ਕੱਲ ਆਪ ਜੀ ਨੇ ਸੁਣਿਆ ਕਿ ਜਿਵੇਂ ਮਿਸਤਰੀ ਤਰਖਾਣ ਸ਼ਸਤਰਾਂ ਨਾਲ ਜੰਗਲ ਕੱਟ ਕੱਟ ਸੁੱਟਦੇ ਨੇ, ਇਸ ਤਰ੍ਹਾਂ ਦੀ ਹਾਲਾਤ ਹੋਈ ਸੀ। ਇਸ ਪ੍ਰਕਾਰ ਸਾਰੇ ਬਾਈ ਧਾਰ ਵਿੱਚ ਹੀ ਰੋਣਾ ਪਿਆ ਹੋਇਆ, ਸਭ ਪਹਾੜ ਹੀ ਰੋਈ ਜਾਂਦੇ ਹਨ। ਭੀਮ ਚੰਦ ਕੋ ਕਹੇ ਮਦ ਮਤ ਦੀਤ ਹਜ਼ਾਰੋਂ ਗਾਰਾਂ। ਭੀਮ ਚੰਦ ਕੋ ਕਹੇ ਮੰਦੀ ਮਤ ਵਾਲੇ, ਦੇਤ ਹਜ਼ਾਰੋਂ ਲੋਕ ਹਜ਼ਾਰਾਂ ਹਜ਼ਾਰਾਂ ਗਾਲਾਂ ਭੀਮ ਚੰਦ ਨੂੰ ਦੇ ਰਹੇ ਨੇ। ਇਹਨੇ ਅੱਤ ਚੁੱਕੀ ਸੀ, ਇਹਨੇ ਇਸ ਤਰ੍ਹਾਂ ਕਰਵਾਇਆ, ਕਿਸ ਪ੍ਰਕਾਰ ਇਹੋ ਜਿਹੀ ਹਾਲਾਤ ਹੋਈ ਹੈ। ਭੀਮ ਚੰਦ ਨੂੰ ਗਾਲਾਂ ਦੇ ਰਹੇ ਨੇ, ਹੋਰ ਸ਼ਾਬਾਸ਼ ਮਿਲਣੀ ਹੈ, ਹੋਰ ਧੰਨਵਾਦ ਕਰਨਾ ਹੈ। ਕਿਸ ਪ੍ਰਕਾਰ ਹਾਲਾਤ ਹੋਣੀ ਹੈ, ਉਸ ਲੋਕ ਦੀ ਵੀ ਤੇ ਪਰਲੋਕ ਦੀ ਵੀ, ਤੇ ਹੁਣ ਵੀ ਮਿਲ ਰਹੀਆਂ ਤੇ ਗਾਹ ਵੀ ਮਿਲਦੀਆਂ ਰਹਿਣਾ ਹੈ। ਦੇਖਿਓ ਕਿਤੇ ਮਾੜਾ ਇਤਿਹਾਸ ਨਾ ਲਿਖਿਆ ਜਾਵੇ, ਚਿੱਤਰਗੁਪਤ ਨਾ ਲਿਖ ਕੇ ਲਿਆ ਜਾਵੇ ਸਾਡੇ ਮਾੜੇ ਕਰਮ, ਕਿਤੇ ਸਦਾ ਲਈ ਰੋਣਾ ਨਾ ਗਲ ਪੈ ਜਾਵੇ। ਪਰਮੇਸ਼ਰ ਦਾ ਧੰਨਵਾਦ ਕਰਨਾ ਹੀ ਬਣਦਾ ਹੈ, ਉਹੀ ਭੇਜਣ ਵਾਲਾ, ਉਹੀ ਬਖਸ਼ਾਂ ਕਰਨ ਵਾਲਾ ਹੈ। ਸੋ ਹਜ਼ਾਰਾਂ ਲੋਕ ਹਜ਼ਾਰਾਂ ਹਜ਼ਾਰਾਂ ਗਾਲਾਂ ਮੰਦੀ ਮਤ ਵਾਲੇ, ਭੀਮ ਚੰਦ ਨੂੰ ਪਹਾੜਾਂ ਚ ਮਿਲ ਰਹੀਆਂ, ਜਿਸ ਧਰਤੀ ਤੇ ਜੋ ਹੋਵੇ ਉਹੀ ਭਾਵ ਟੇਪ ਰਿਕਾਰਡ ਵਾਂਗੂ ਭਰਿਆ ਜਾਂਦਾ ਹੈ। ਸੱਚਖੰਡ ਵਾਸੀ ਮਹਾਂਪ੍ਰਸੰਦ ਬਾਬਾ ਅਤਰ ਸਿੰਘ ਜੀ ਮਸਤੂਆਣੇ, ਲੋਕਾਂ ਦੀ ਆਵਾਜਾਈ ਵੱਧ ਗਈ ਤੇ ਪਖੰਡੀ ਤੇ ਬੜੇ ਖੁਸ਼ ਹੁੰਦੇ ਨੇ, ਮੇਰੀ ਪੂਜਾ ਹੋਵੇ, ਮੈਨੂੰ ਹਾਰ ਪੈਣ, ਮੇਰੀਆਂ ਮੂਰਤੀਆਂ ਘਰ ਘਰ ਜਾਣ, ਮੈਨੂੰ ਚੇਤੇ ਕਰਨ, ਮੇਰੇ ਕੋਲ ਬਹੁਤੇ ਆਉਣ, ਅਸਲੀ ਲੁਕਦੇ ਨੇ। ਇਹ ਲੋਕ ਹੁਣ ਭਜਨ ਨਹੀਂ ਕਰ ਦਿੰਦੇ, ਬੰਦਗੀ ਨਹੀਂ ਕਰ ਦਿੰਦੇ, ਚੁੱਪ ਚੁੱਪੀ ਤੇ ਉੱਠ ਕੇ ਤੇ ਪਹਾੜਾਂ ਨੂੰ ਚਲੇ ਗਏ, ਜਾ ਕੇ ਕਿਸੇ ਪਹਾੜ ਦੀ ਕੁੰਦਰ ਚ ਵੜ ਗਏ, ਕਿਸੇ ਕਿਸੇ ਨੂੰ ਦੱਸਿਆ ਵੀ ਨਾ। ਜਿਹੜੇ ਰਾਤ ਵਾਹਿਗੁਰੂ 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 ਰੋਮ ਰੋਮ ਵਸਿਆ ਸੀ, ਰਸਨਾ ਤੋਂ ਕਰੀ ਜਾਂਦੇ ਹੈ, ਉਹਦੇ ਵਾਹਿਗੁਰੂ ਬੰਦਗੀ ਦੇ ਪ੍ਰਤਾਪ ਨਾਲ ਸਾਰੇ ਪਹਾੜ ਹੀ ਗੂੰਜੀ ਜਾਂਦੇ। ਪਹਾੜੀਏ ਕਹਿਣ ਲੱਗੇ, ਸਾਡੇ ਪਹਾੜ ਤੋਂ ਕੀ ਹੋ ਗਏ, ਸਭ ਪਹਾੜ ਤੋਂ ਵਾਹਿਗੁਰੂ ਵਾਹਿਗੁਰੂ ਆਵਾਜ਼ ਆਈ ਜਾਂਦੀ ਹੈ। ਤੇ ਵਿੱਚ ਸਿਆਣੇ ਵੀ ਹੁੰਦੇ ਹੀ ਹੈ। ਇੱਕ ਮੁਸਲਮਾਨੀ ਫਕੀਰ ਸੀ, ਕਹਿੰਦਾ ਮੈਂ ਜਾਣਦਾ ਕੋਈ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਸੰਤ ਇੱਥੇ ਆਇਆ ਹੋਣਾ, ਉਹ ਵਾਹਿਗੁਰੂ ਵਾਹਿਗੁਰੂ ਕਰਦਾ, ਉਹਦੀ ਬੰਦਗੀ ਦੇ ਪ੍ਰਤਾਪ ਨਾਲ ਪਹਾੜ ਗੂੰਜੀ ਜਾਂਦੇ ਆ, ਵਾਹਿਗੁਰੂ ਕਰੀ ਜਾਂਦੇ ਹੈ। ਇਵੇਂ ਧਰਤੀ ਤੇ ਅਸਰ ਹੋ ਜਾਂਦਾ ਹੈ, ਰੋਣ ਦਾ ਵੀ ਹੁੰਦਾ ਹੀ ਹੋਵੇਗਾ, ਗਾਲ ਮੰਦੇ ਦਾ ਵੀ ਹੁੰਦਾ ਹੀ ਹੋਵੇਗਾ, ਕਥਾ ਕੀਰਤਨ ਦਾ ਵੀ ਹੁੰਦਾ ਹੀ ਹੋਵੇਗਾ। ਸਾਨ ਪਵਿੱਤਰਾ ਮਾਨ ਪਵਿੱਤਰਾ ਪਵਿੱਤਰ ਸਹਿਣ ਸੁਣ ਹਾਰੇ, ਕਹੋ ਨਾਨਕ ਤੇ ਭਵਨ ਪਵਿੱਤਰਾ ਜਾ ਮੈਂ ਸੰਤ ਵਿਸਾਰੇ। ਘਰਾਂ ਵਿੱਚ ਵੀ ਰੱਬ ਦਾ ਨਾਂ ਹੀ ਲਹੋ, ਚੁਗਲੀ ਨਿੰਦਿਆ ਨਾ ਕਰੋ। ਇਸ ਪ੍ਰਕਾਰ ਜਰਾ ਜਰਾ ਪਵਿੱਤਰ ਹੋਵੇ, ਅਪਵਿੱਤਰ ਨਾ ਹੋ ਜਾਵੇ, ਬੱਚਿਆਂ ਤੇ ਮਾੜਾ ਅਸਰ ਨਾ ਪਵੇ। ਜਿਹੜਾ ਬੱਚਾ ਛੋਟਾ ਜਿਹਾ ਜਿਹਨੂੰ ਬੋਲਣਾ ਨਹੀਂ ਆਉਂਦਾ, ਉਹਦੇ ਕੰਨ ਤੇ ਸੁਣਦੇ ਨਾ ਤੁਸੀਂ ਜੋ ਕਹਿੰਦੇ ਹੋ, ਜੋ ਕਰਦੇ ਹੋ, ਘਰਾਂ ਚ ਲੜਾਈ ਕਰਦੇ ਹੋ, ਮੰਦਰ ਚੰਗਾ ਬੋਲਦੇ ਇੱਕ ਦੂਜੇ ਨੂੰ, ਉਹ ਬੱਚੇ ਸੁਣੀ ਜਾਂਦੇ ਨੇ, ਹੁਣ ਤੇ ਮਨ ਤੇ ਉਪਰੀ ਦਾ ਜਾਂਦਾ ਹੈ। ਉਹੀ ਇਹਨਾਂ ਸਿਆਣਿਆਂ ਹੋ ਕੇ ਮੂੰਹ ਖੋਲਣਾ, ਜੋ ਅੱਜ ਬੰਦ ਹੈ ਜਿਨ੍ਹਾਂ ਦਾ,
ਇਸ ਪ੍ਰਕਾਰ ਗੁਰਮੁਖ ਸਿਆਣਪ ਵਰਤਣੀ ਚਾਹੀਦੀ ਹੈ, ਕੀ ਕਰਨਾ ਚਾਹੀਦਾ ਛੋਟੇ ਜਿਹੇ ਬੱਚੇ ਨੂੰ ਵੀ। ਸਾਹਿਬਾ ਤੇ ਉੱਥੋਂ ਤੱਕ ਲਿਖ ਦਿੱਤਾ ਕਿ ਸਿੱਖ ਸਿੱਖਣੀ ਮਿਲ ਬਹਿ ਚਰਚਾ ਕਰੇ ਅਪਾਰ, ਭਜਨ ਸਿਖਾਏ ਪੁੱਤਰ ਕੋ ਹਰ ਭਜ ਪਾਰ ਪਾਰ। ਵਾਹਿਗੁਰੂ ਮੰਤਰ ਸਿਖਾਵੇ, ਮੂਲ ਮੰਤਰ ਸਿਖਾਵੇ, ਗੁਰੂ ਕਾ ਇਤਿਹਾਸ ਸੁਣਾਵੇ, ਸਾਖੀਆਂ ਸੁਣਾਵੇ। ਇਸ ਪ੍ਰਕਾਰ ਬੱਚੇ ਬੜੀ ਰੁਚੀ ਨਾਲ ਸੁਣਦੇ ਨੇ, ਬੜੇ ਪਿਆਰ ਨਾਲ ਸੁਣਦੇ ਨੇ। ਉਹਨਾਂ ਦੇ ਮਨ ਚ ਇਹੋ ਜਿਹਾ ਘਰ ਕਰ ਜਾਵੇ, ਇਹੋ ਜਿਹਾ ਆਨੰਦ ਪ੍ਰਾਪਤ ਹੋਵੇ। ਇਵੇਂ ਆਪ ਜੀ ਕਹਿੰਦੇ ਘਰ ਘਰ ਹਜ਼ਾਰਾਂ ਲੋਕ, ਹਜ਼ਾਰਾਂ ਹੀ ਗਾਲਾਂ ਪਹਾੜਾਂ ਦੀਆਂ, ਕੁੰਦਰਾਂ ਤੱਕ ਵੀ ਪਹਾੜ ਵੀ ਗੂੰਜੇ ਜਾਂਦੇ ਆ, ਭੀਮ ਚੰਦ ਨੂੰ ਫੁਰਕਾਰਾਂ ਦੇਈ ਜਾਂਦੇ ਆ। ਹੁਣ ਵੀ ਤੇ ਗਾਂ ਵੀ ਪੈਂਦੀਆਂ ਰਹਿਣੀਆਂ, ਕਿਉਂਕਿ ਲਾਲਚ ਦੇ ਵਿੱਚ ਅੰਨਾ ਬੋਲਾ ਹੋ ਕੇ ਗੁਰੂ ਸਾਹਿਬਾਂ ਨਾਲ ਨਿਰਵੈਰ ਜੰਗ ਯੁੱਧ ਕਰੀ ਜਾਂਦਾ ਹੈ, ਤੇ ਚੜ ਕੇ ਆਏ ਨੂੰ ਉੱਤਰ ਦੇਣਾ ਸੂਰਮਿਆਂ ਦਾ ਕੰਮ ਹੈ, ਉਹ ਪਾਪ। ਕੱਲ ਵੀ ਬੇਨਤੀ ਕੀਤੀ ਸੀ, ਇਵੇਂ ਆਪ ਜੀ ਕਹਿੰਦੇ ਹਨ, ਇਹ ਮਸਲਤ ਕਰ ਲੜਾ ਪ੍ਰਾਤ ਪੌਨੋ ਕਰ ਘੁਮੰਡ ਚੰਦ ਆ ਗਏ। ਇਹ ਘੁਮੰਡ ਚੰਦ ਦੇ ਕਟੋਟੀਏ ਆਦਿਕ ਦੇ ਫੂਕ ਦੇਣ ਤੋਂ, ਮਤਲਬ ਸਲਾਹ ਦੇਣ ਤੋਂ, ਕਹਿੰਦੇ ਹੁਣ ਪ੍ਰਾਤ ਸਵੇਰ ਹੁੰਦਾ ਤੇ ਹੁਣ ਜ਼ਰੂਰ ਲੜਾਂਗੇ। ਸੋ ਘੁਮੰਡ ਚੰਦ ਅੱਗੇ ਕਹਿੰਦਾ ਮੈਂ ਅੱਗੇ ਲੱਗੂ, ਕਟੋਟੀਏ ਕਹਿੰਦਾ ਮੈਂ ਅੱਗੇ ਲੱਗੂ, ਕੁਝ ਹੋਰ ਨਾਲ ਰਲਾ ਲਏ, ਪਰ ਬਹੁਤੇ ਚਾਹੁੰਦੇ ਵੀ ਨਾ ਲੜੀਏ। ਅਜੇ ਕੱਲ ਦੇ ਹੱਡ ਟੁੱਟੇ ਹੋਏ ਨੇ, ਕੱਲ ਦਾ ਥਕੇਵਾਂ ਪੂਰਾ ਨਹੀਂ ਹੋਇਆ। ਇਸ ਪ੍ਰਕਾਰ ਕਹਿੰਦੇ ਹਨ, ਖਾਣ ਪਾਨ ਕੁਛ ਕਰਕੇ ਸੁਭਤੀ ਸ੍ਰਮਤੀ ਨਾ ਹਿਨ ਜਾਗੇ। ਕੁਝ ਖਾਣਾ ਕੀਤਾ ਤੇ ਕੁਝ ਪੀਣਾ ਕੀਤਾ, ਖਿਆਲ ਦਿਓ ਖਾਣ ਪੀਣ ਚ ਫਰਕ ਕਿੰਨਾ ਹੁੰਦਾ ਹੈ। ਜਿਤ ਖਾਧੇ ਤਨ ਪੀੜੀਏ ਮਨ ਮੈਂ ਚੱਲੇ ਵਿਕਾਰ, ਉਹ ਵੀ ਤੇ ਖਾਣਾ ਹੀ ਆ ਨਾ, ਤਨ ਪੀੜਿਤ ਹੋਣਾ, ਮਨ ਚ ਵਿਕਾਰ ਪੈਦੇ ਹੋਣੇ। ਤਾਮਸੀ ਆਹਾਰ, ਸ਼ਰਾਬ ਤੇ ਮਾਸ ਤੇ ਆਂਡੇ ਆਦਿਕ ਇਹੋ ਜਿਹਾ ਨਹੀਂ ਖਾਣਾ, ਖਾਣ ਖਾਣ ਚ ਬੜਾ ਭਾਰੀ ਫਰਕ ਹੈ। ਇਸ ਪ੍ਰਕਾਰ ਤੋ ਪੀਣਾ ਵੀ ਪੀਣ ਪੀਣ ਚ ਬੜਾ ਭਾਰੀ ਫਰਕ ਹੈ। ਇਸ ਪ੍ਰਕਾਰ ਦੀ ਹਾਲਾਤ ਖਾ ਪੀ ਕੇ ਚਿੰਤਾ ਫਿਕਰ ਵਿੱਚ ਨੀਂਦ ਕਿੰਨੀ ਕੁ ਆਉਣੀ ਹੈ। ਸੌ ਤੇ ਗਏ ਪਰ ਕੁਝ ਲੇਟ ਹਿਲਾਉਂਦੇ ਆ, ਨੀਂਦ ਆ ਜਾਂਦੀ ਹੈ। ਸਿਆਣਿਆਂ ਦਾ ਕਥਨ ਹੈ ਵੀ ਸੂਰੀ ਤੇ ਵੀ ਆ ਜਾਂਦੀ ਹੈ, ਗੱਡੀ ਚਲਾਉਂਦਿਆਂ ਵੀ ਆ ਜਾਂਦੀ, ਐਕਸੀਡੈਂਟ ਹੋ ਜਾਂਦੇ ਹੈ। ਇਸ ਪ੍ਰਕਾਰ ਵਸ ਦੀ ਗੱਲ ਨਹੀਂ, ਤੋ ਖਾ ਪੀ ਕੇ ਪਏ ਤੇ ਗਏ ਨੇ ਚਿੰਤਾ ਤੁਰ ਹੋਏ, ਕੁਝ ਨੀਂਦ ਆ ਗਈ। ਜਿਹੜਾ ਲੇਟ ਸੋਵੇ ਉਹਨੂੰ ਦੇਹ ਦੀ ਜਾਗ ਆਉਂਦੀ ਹੈ, ਜਿਹਨੇ ਅੰਮ੍ਰਿਤ ਵੇਲੇ ਉੱਠਣਾ ਹੈ ਉਹਨੂੰ ਲੇਟ ਨਹੀਂ ਸੌਣਾ ਚਾਹੀਦਾ। ਰਾਤੀ ਟੀਵੀ ਵੇਹਦੀਆਂ 10-11-12 ਵੱਜ ਕੇ ਸਵੇਰੇ ਵਕਤ ਕਿੱਦਾਂ ਉੱਠੂ, ਨਹੀਂ ਉੱਠਿਆ ਜਾਣਾ। ਸੋ ਵੇੜੇ ਸਿਰ ਸੋਈਏ ਤੇ ਵੇੜੇ ਸਿਰ ਉੱਠੀਏ, ਪਿਛਲੇ ਰਾਤ ਨਾ ਜਾਗਿਓ, ਜੀਵਦੜੋ ਮੋਏ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਪਿਛਲਾ ਰਿਵਾਜ ਨੀ, ਹੁਣ ਰਿਵਾਜ ਹੀ ਬਦਲ ਗਿਆ। ਪਹਿਲੇ ਪੈਰ ਦੇਰ ਸੋਣਾ, ਸਵੇਰੇ ਲੇਟ ਉੱਠਣਾ, ਇਹ ਸਿਆਣਪ ਨਹੀਂ। ਚਿੜੀ ਚੌਕੀ ਬਹੁਤੀ ਵਗਣ ਬਹੁਤ ਤਰੰਗ, ਅਚਰਜ ਰੂਪ ਸੰਤ ਰੱਖੇ ਨਾਨਕ ਨਾਮੇ ਰੰਗ। ਪਹਿਲੇ ਪਹਿਰ ਸੁਭਾ ਕੇ ਸੁਰਤਿਆਂ ਉਪਜੇ ਚਾਓ, ਤਿੰਨਾਂ ਦਰਿਆਵਾਂ ਸਿਓ ਦੋਸਤੀ, ਮਾਨੇ ਮੁਖ ਸੱਚਾ ਨਾਓ, ਉੜਦਿਆਂ ਪਾਣੀਆਂ ਨਾਲ ਸਾਂਝ, ਪਰਮੇਸ਼ਰ ਦੇ ਨਾਮ ਨਾਲ ਸਾਂਝ, ਆਤਮਾ ਪਵਿੱਤਰ ਹੋ ਜੇ, ਸੋ ਹਿਰਦੇ ਨੂੰ ਚਾਬੀ ਮਿਲ ਜਾਵੇ, ਸਾਰਾ ਦਿਨ ਚਿੱਤ ਟਿਕਿਆ ਰਵੇ, ਖਿੜਿਆ ਰਹੇ। ਇਸ ਪ੍ਰਕਾਰ ਹਜ਼ੂਰ ਦਾ ਹੁਕਮ ਹੈ। ਪਹੁੰਚੀ ਸਾਧ ਸੁਧ ਸਤਿਗੁਰ ਨਿਕਟ, ਇਹੋ ਕਰੇ ਸਿੰਘ ਸਵਧਾਨਾ। ਪਹੁੰਚੀ ਸੁਧ ਖਬਰ, ਕਿਉਂਕਿ ਉੱਠੇ ਜੂ ਲੇਟ, ਚਾਹੁੰਦੇ ਸੀ ਉਸ ਵਕਤ ਉੱਠਾਂਗੇ, ਇਸ ਤਰ੍ਹਾਂ ਕਰਾਂਗੇ, ਜੇ ਕਰਾਂਗੇ। ਸੋ ਜਾਗ ਹੀ ਨਾ ਖੁੱਲੀ, ਫਿਰ ਕਰਕੇ ਸੁਪਤੇ ਸ਼ਰਮ ਤੇ ਨਾ ਹਿਲ ਜਾਗੇ। ਸ਼ਰਮ ਥਕੇਵਾਂ ਸੀ ਥੱਕਿਆ ਹੋਇਆ ਦਾ, ਸੁੱਤੇ ਵੀ ਲੇਟ, ਉਹ ਸ਼ਰਮ ਥਕੇਵੇਂ ਦੇ ਕਾਰਨ ਨਾ ਹਿਲ ਜਾਗੇ, ਛੇਤੀ ਉੱਠ ਹੀ ਨਾ ਸਕੇ। ਤੇ ਉਸ ਫਿਰ ਪਹੁੰਚੀ ਸੁਧ ਖਬਰ, ਸੁਗੇ ਨੇ ਆ ਕੇ ਦਿੱਤੀ ਵੀ ਰਾਤ ਦੀ ਆਹ ਸਲਾਈ ਹੌਸਲਾ ਹੋ ਚੁੱਕੀ ਹੈ। ਸੋ ਪਹੁੰਚੀ ਸੁਧ ਸਤਿਗੁਰ ਨਿਕਟ, ਇਹੋ ਕਰ ਸਿੰਘ ਸਵਧਾਨ। ਸਤਿਗੁਰ ਸਿੰਘਾਂ ਨੂੰ ਸਾਵਧਾਨ ਕਰਤਾ ਵੀ ਸਾਵਧਾਨ ਹੋ ਜਾਓ, ਅੱਜ ਫੇਰ ਚਾਹੁੰਦੇ ਜੇ ਕੁਝ ਲੈਣਾ ਤੇ ਕੁਝ ਦੇਣਾ। ਸੋ ਇਸ ਪ੍ਰਕਾਰ ਸੂਰਮਿਆਂ ਨੂੰ ਸਾਵਧਾਨ ਸਤਿਗੁਰਾਂ ਨੇ ਕਰ ਦਿੱਤਾ ਹੈ। ਵਹਿਰ ਲੂ ਗੜਤੇ ਕਰ ਮੋਰਚੇ, ਹਤੋਂ ਸਤਰੂ ਵਿਦ ਨਾਨਾ। ਵਹਿਰ ਬਾਹਰ ਨਿਕਲ ਕੇ ਲੋਹਗੜ ਕਿਲੇ ਤੋਂ ਤੇ ਮੋਰਚੇ ਕਾਇਮ ਕਰ ਲਏ। ਹੁਣ ਵੀ ਕਰਦੇ ਨੇ ਫੌਜੀ ਮੋਰਚੇ, ਮੋਰਚਾ ਟੇਢਾ ਜਾ ਫੁੱਟ ਲੈਂਦੇ ਆ ਤੇ ਉਹਦੇ ਵਿੱਚ ਗੋਲੀ ਨੀ ਲੱਗਦੀ, ਤੀਰ ਨੀ ਲੱਗਦਾ। ਹੁਣ ਕਈ ਥਾਈ ਰੇਤ ਦੀਆਂ ਬੋਰੀਆਂ ਭਰ ਕੇ ਰੱਖ ਲੈਂਦੇ ਆ, ਕਿਤੇ ਕੁਝ ਹੋਰ ਇਹੋ ਜਿਹਾ ਨਿਸ਼ਾਨਾ ਕੰਧ ਕਰ ਲੈਂਦੇ ਆ, ਬਣਾ ਲੈਂਦੇ ਆ। ਹੱਟ ਹੋ ਛਤਰੂ ਵਿਦ ਨਾਨਾ ਨਾਨਾ ਪ੍ਰਕਾਰ, ਇਹਨਾਂ ਛਤਰੂਆਂ ਨੂੰ ਨਾਸ਼ ਕਰਨਾ, ਗੋਲੀਆਂ ਨਾਲ ਵੀ ਕਰਨਾ, ਤੀਰ ਨਾਲ ਵੀ ਕਰਨਾ, ਹੱਥੀ ਤਲਵਾਰ ਨਾਲ ਵੀ ਕਰਨਾ, ਨੇਜਿਆਂ ਨਾਲ ਵੀ ਕਰਨਾ, ਨਾਨਾ ਪ੍ਰਕਾਰ। ਕਈ ਪ੍ਰਕਾਰ ਜਿਹੜੇ ਚੜ ਕੇ ਆਏ ਨੇ, ਜੋ ਲੈਣ ਆਏ ਨੇ ਉਹੀ ਦੇਣਾ, ਉਹ ਉੱਤਰ ਦੇਣਾ। ਜਿਹੋ ਜਿਹੀ ਭਾਜੀ ਕੋਈ ਲੈ ਕੇ ਆਵੇ ਨੇਂਦਾ, ਉਹੋ ਜਿਹਾ ਪਾਉਣਾ ਪੈਂਦਾ ਹੈ।
इस प्रकार सिंघां ने सतगुरां ने सावधान कर दिते हन। आलम सिंह आदि वड जूदा करी अदक तकराए। आलम सिंह आदि तथा वड्डे जोरे सूरमे अदक तकराई तगड़ी तक तकड़ाई इन्हां नूं कर दित्ती सावधान हो जो। दूर दूर कर मोर्चे बंदी जै बैठी समदाई। दूर दूर तक मोर्चे बंदी करके समदाई सारे सावधान होके ठीक करन लगे इन्हां पहाड़ियां दी। इस प्रकार जिहड़े अजे इन्हां दी तृप्ति पूरी नहीं होई कुछ होर चाहुंदे ने कुछ दे दईए इन्हां दे ताईं। काल पत्र ते कायल सुख लै मिले कहाव तत्काला। तो कवि संतोख सिंह जी लिखते कि साल पत्र दा एक बहाना ही है वो पहाड़ियां कोल केड़ा नहीं होना। कायल जेडे जख्मी होए सी सो उस साल पत्र ते कायल सुख नह मिले कहाव तत्काल। सुख लह लै रहे ने गुरु के सिख तां ते कहाव सारे तत्काल ही मिट गए ने इस प्रकार खत्म हो चुके हन। सतनाम को सिमरन करते जो नित रखे सुखाला। कवि जी कहते सतनाम दा सिमरन जेड़ा सदा ही सुखाला रखण वाला है सदा ही शांति देण वाला है सुख देण वाला है। सतनाम वाहिगुरु दा सिमरन गुरु के सिखां दे हिरदे विच है। जित नेम कर ले ने इस प्रकार साल पत्र दी निशाना जा बना के सतगुरां ने उदां ही कृपा कर दित्ती है। रातों रात जख्म भी ठीक हो गए थकेवा भी खत्म हो गया दर्द भी किसी नूं नहीं। किस प्रकार कहिंदे हन एम दोए दिसते खान पान कर जामन जवै बिताई। दोए दिसते खान पान कर दोए दिशा पहाड़ियां वालों भी गुरु के सिंघां वालों भी तैयारी हो चुकी है। जामन जवै बिताई वो जी रात पई सी वो बीत गई दिन चढ़ी जाना है। इस चक्कर चलिया हुंदा कदे रात पै गई कदे दिन चढ़ गया कदे रात पै गई। किस प्रकार एक तां जिंदगी दी रात वस्ता रूपी रात ते काल रूपी दिन चढ़ना तिरखे हेर सब जनते कठे एक तत्ते एक बोलन मिठे अस अदौद प्या उठ चले ज्यो ज्यो औद विहानी। आप करेंद्र सर पर मुठे अजराइल फड़े फर पुठे दोजक पाए सिरजन हारे लेखा मंगे बाणिया। संग ना कोई भैया बेबा पाल जोबन तन छोड़ मंजेसा करण करीम नो जातो करता तिल पीड़े ज्यो कहानियां। खुश खुश लैंदा वस्त बराई वेखे सोने तेरे नाल खुदाई दुनिया लभ पया खात अंदर अगली गल ना जानिया। की होवेगा मर मर जमे मरे फिर जमे पौध सजाए पया देश लगे। ये गुरु की बाणी सिख्या देंदी है। रुख ते आके जानवर बहिंदे ने बिरखे हेर सब जन ते कठे एक तत्ते एक बोलन मिठे एक ता मिठा बोल बोलदे ने एक तत्ते कौड़ा बोलदे। अस्त होया सूरज उदे हुंदा चढ़दा दिन चढ़दा है तो सब उड़ के चले जांदे ने तो किसे पासे को किसे पासे। इस तरह गुरमुखो वस्ता रूपी रात पई है। आपां सारे संसार ते कट्ठे होके बैठे हैं कोई मिठे सुभा दे हैं तो कोई कौड़े सुभा दे तो काल दा काल रूपी दिन चढ़िया वस्ता रूपी रात खत्म हो गई। कोई नरक भोगन कोई स्वर्ग भोगन कोई चरासी भोगन कोई सतखंड नूं चले जाण जाना ही पैना है। बेअंत आके चले गए जिवें आ गए रात बतीत हो गई फिर दिन चढ़ आया है। इस प्रकार कवि जी कहिंदे हन उष्ट गर्भ सिंघन के उपजो हते शत्र समदाई। कवि जी कहिंदे कुछ गर्भ कुछ कमान सिंघां दे मन च उपजो पैदा हो गया कि शत्रु समदाई असी मारे ने इस तरह कीता जे कीता पर हर जी हंकार ना भाव ही वेद कूक सुनावै। भा मान कितने भी चंगा नहीं नहीं करना चाहिदा। कईयां दे मन च गल कोई आ ही जांदी है पर रसना तो नाम ही कहण मन च भी नहीं आउणा चाहिदा। इस प्रकार आप जी कहिंदे हन सो ना सहयो गुर अवगुण मन को जागे तोहें दिस जूदा। सो इह गल सतगुरां नूं चंगी नहीं लगी कि अवगुण समझिया कि सिंघो तुसीं मान नहीं सी मन च करना। सो इस प्रकार दह दिस जागे दोहीं दिस जोधा दोहीं दिस जोधे आदि जाग पे माण हंकार ते पहाड़ियां नूं सी उनका टुट गया मूंह दी खा गए ने हुण तुसीं क्यों करदे हो। इस प्रकार गुरु कृपा दे पात्र बने रहो सदा ही मेरा मुझ में कुछ नहीं जो कुछ है सो तेरा तेरा तुझको सौंपते क्या लागे मेरा। आप ही मारा सब सब कुछ करवाउण वाले हन। ਸੰਖ ਨਗਾਰੇ ਵਜੇ ਕਣੇ ਤਬ ਲੜਨ ਹੇਤ ਵਧ ਕਰੋਧਾ। ਸੰਖ ਦੀ ਆਵਾਜ਼ ਪੈਦਾ ਹੋਊਗੀ ਲੜਨ ਵਾਸਤੇ
ਕਿਸੇ ਪ੍ਰਕਾਰ ਨਗਾਰੇ ਵੱਜ ਪਏ, ਤੂਤੀਆਂ ਵੱਜ ਪਈਆਂ, ਨਰਸੀਏ ਵੱਜ ਪਏ, ਰਣ ਦੀ ਜੰਗ ਦੀ ਤਿਆਰੀ ਇਸ ਪ੍ਰਕਾਰ ਹੋ ਰਹੀ ਹੈ। ਕਿਉਂਕਿ ਜੰਗ ਵੇਲੇ ਵੀ ਢੋਲ ਨਗਾਰੇ ਵੱਜਦੇ ਨੇ, ਤੇ ਘੋਲ ਵੇਲੇ ਵੀ, ਕਬੱਡੀ ਵੇਲੇ ਵੀ, ਖੁਸ਼ੀਆਂ ਵੇਲੇ ਵੀ, ਉਤਸ਼ਾਹ ਵਧਾਉਣ ਲਈ ਇਸ ਪ੍ਰਕਾਰ ਆਪਦੀ ਗਤਕਾ ਖੇਡਦੇ ਸਿਗਤਾਂ ਢੋਲ ਨਾਲ ਵਜਾਈ ਜਾਂਦੇ, ਉਤਸ਼ਾਹ ਵੱਧਦਾ ਹੈ। ਇਸ ਪ੍ਰਕਾਰ ਜੰਗ ਦੀ ਤਿਆਰੀ ਹੋ ਰਹੀ ਹੈ। ਇਹ ਪਹਿਲਾ ਪ੍ਰਸੰਗ ਧਿਆਇ ਇੱਥੇ ਖਤਮ ਹੋਇਆ। ਅਗਲਾ ਆਪ ਜੀ ਫਿਰ ਆਰੰਭ ਕਰਦੇ ਦੂਜੇ ਦਿਨ ਦਾ ਜੰਗ, ਕਿਵੇਂ ਤਿਆਰੀ ਕਰ ਰਹੇ ਨੇ। ਪਹਾੜੀਏ ਚੜ੍ਹ ਕੇ ਆਉਣਗੇ, ਸੋ ਸਿੰਘ ਨਹੀਂ ਚੜ੍ਹ ਕੇ ਜਾਣਗੇ, ਇਹ ਪਹਾੜੀਏ ਚੜ੍ਹ ਕੇ ਆਉਣਗੇ ਤੇ ਸਿੰਘ ਅਗੋਤਰ ਦੇਣਗੇ। ਇਹ ਜੰਗ ਕੁਝ ਕੁ ਸਮਾਨ ਰਹੇਗਾ, ਅਗਲਾ ਫਿਰ ਜੰਗ ਹੋਣਾ, ਉਹਦੇ ਵਿੱਚ ਸਿੰਘਾਂ ਦੀ ਜਿੱਤ ਹੋਵੇਗੀ। ਤੇ ਕਿਉਂਕਿ ਕੁਝ ਕੁ ਮਾਣ ਜੋ ਕਰ ਬੈਠੇ ਸੀ, ਸਤਿਗੁਰੂ ਨਿਰਵੈਰ ਹਨ, ਇਸ ਪ੍ਰਕਾਰ ਆਪ ਜੀ ਕਹਿੰਦੇ ਹਨ, ਦੋਹਰਾ ਸੰਗਰ ਕੋਤ ਸ਼ਾਹ ਔਰ ਜੋਧਾ ਬਣੇ ਸੁਚੇਤ। ਇਹ ਸੰਗਰ ਰਣ ਮੈਦਾਨ ਜੰਗ ਭਾਵ ਜਿਹੜਾ ਜੰਗ ਕਰਨਾ, ਉਤਸ਼ਾਹ ਔਰ ਹਿਰਦੇ ਵਿੱਚ ਯੋਧਿਆਂ ਦੇ, ਪੈਰਾਂ ਦੇ ਨਹੀਂ ਬਣਦੀ। ਸੋ ਬਣੇ ਸੁਚੇਤ, ਸੁਚੇਤ ਹੋ ਗਏ, ਸਾਵਧਾਨ ਹੋ ਗਏ, ਇਸ ਪ੍ਰਕਾਰ ਆਪ ਜੀ ਕਹਿੰਦੇ ਹਨ, ਸ਼ਨਾਨੇ ਸਗਲ ਤਨ ਤਿਆਰੀ ਬਾਨ ਰਣ ਹੇਤ। ਸੋਚ ਭਾਵ ਸਰੀਰਕ ਕਿਰਿਆ ਤੇ ਇਸ਼ਨਾਨ, ਜਲ ਪਾਣੀ ਛਕ ਲਿਆ, ਤਨ ਦੀ ਸਰੀਰ ਦੀ ਤਿਆਰੀ, ਸੰਜੋਗਾਂ ਪਹਿਨ ਲਈਆਂ, ਕਿਸੇ ਨੇ ਹੁਣ ਬੁਲਟ ਪ੍ਰੂਫ ਕੋਟੀਆਂ, ਹੋਰ ਕੁਝ ਬਣ ਗਿਆ, ਇਸ ਪ੍ਰਕਾਰ ਇਹ ਤੇ ਨਹੀਂ ਨਾ, ਸਾਹਮਣੇ ਦੁਸ਼ਮਣ ਖੜਾ ਤੇ ਜੰਗ ਕਰਦਿਆਂ ਕਰਦਿਆਂ ਕਹੀਏ ਵੀ ਭਰਾਵਾ ਮੈਨੂੰ ਇਸ਼ਨਾਨ ਕਰੇ ਆਉਣ ਦੇ, ਮੈਨੂੰ ਕਿਰਿਆ ਕਰੇ ਆਉਣ ਦੇ, ਮੈਨੂੰ ਜਲ ਛਾ ਕੇ ਆਉਣ ਦੇ, ਜੰਗ ਜੋ ਇਸ ਤਰ੍ਹਾਂ ਥੋੜਾ ਹੋਣਾ। ਇਸ ਪ੍ਰਕਾਰ ਪਹਿਲੋਂ ਤਿਆਰੀ ਉਹਨਾਂ ਕਰ ਲਈ ਹੈ ਦੋਵਾਂ ਧਿਰਾਂ ਨੇ, ਹੁਣ ਕਿੰਨਾ ਸਮਾਂ ਲੜਨਾ ਤੇ ਵਾਪਸ ਮੁੜਨਾ ਕਿ ਨਹੀਂ, ਇਸ ਪ੍ਰਕਾਰ ਤਿਆਰੀ ਆਦਿ ਕੀਤੀ ਹੈ। ਰਣ ਮੈਦਾਨ ਵਿੱਚ ਆਉਣ ਦੀ, ਜੰਗ ਲੜਨ ਦੀ, ਯੁੱਧ ਕਰਨ ਦੀ, ਐਵੇਂ ਆਪ ਜੀ ਕਹਿੰਦੇ ਹਨ, ਜੰਗ ਪ੍ਰਿਆਤ ਛੰਦ ਗੁਰੂ ਸਿੰਘ ਭੇਜੇ ਉਦੇ ਸਿੰਘ ਆਦਾ। ਗੁਰੂ ਸਾਹਿਬਾਂ ਨੇ ਸਿੰਘਾਂ ਵੱਲ ਭਾਵ ਸੁਣਿਆ, ਭੇਜੇ ਸਿੰਘਾਂ ਨੇ ਗਾਂ ਦੂਜਿਆਂ ਸਾਵਧਾਨ ਕੀਤਾ, ਗੁਰੂ ਸਿੰਘ ਭੇਜ ਉਦੇ ਸਿੰਘ ਆਦਿਕ ਜਿਹੜੇ ਸੂਰਮੇ ਸਨ, ਗੁਰੂ ਕੇ ਸਿੱਖ ਉਹ ਵੀ ਆਏ ਹਨ। ਵਜੇ ਧੁੰਦ ਵੀ ਧੌਂਸ ਤੇ ਦੀਹ ਨਾਦਾ। ਧੁੰਦ ਵੱਜੀ, ਨਗਾਰਾ ਵੱਜਾ, ਧੌਂਸੇ ਵੱਜੇ, ਭਾਵ ਨਾਦ ਸ਼ਬਦ ਵੱਜੇ, ਸੋ ਵਾਜਾਂ ਪੈਦਾ ਹੋਈਆਂ। ਇਸ ਪ੍ਰਕਾਰ ਆਪ ਜੀ ਕਹਿੰਦੇ ਹਨ, ਕਰੀ ਕੋਟ ਕੇ ਅਗਰ ਮੈਂ ਉਠ ਗਾਡੀ। ਕਰੀ ਕੋਟ ਕੇ ਕਿਲੇ ਦੇ ਅਗਰ ਸਾਹਮਣੇ, ਕੋਟ ਗਾਡੀ, ਕੰਧ ਕੱਢ ਲਈ ਜਾਂ ਕੋਈ ਮੋਰਚਾ ਬਣਾ ਲਿਆ, ਇੰਨਾ ਕੀ ਲਿਖ ਦਿੱਤਾ ਕਵੀ ਨੇ, ਕੋਈ ਨਾ ਕੋਈ ਤਿਆਰੀ ਹੋਰ ਸਿੰਘਾਂ ਨੇ ਕੀਤੀ ਸੀ ਕਿਲੇ ਦੇ ਸਾਹਮਣੇ, ਵੀ ਇਹਨਾਂ ਕਿਲੇ ਵੱਲ ਹੀ ਆਉਣਾ ਹੈ, ਤੇ ਕੋਈ ਨਾ ਕੋਈ ਮੋਰਚਾ ਬੰਦੀ, ਕੋਈ ਤਿਆਰੀ, ਕੋਈ ਕੰਧ ਕੱਢ ਲਈਏ ਜਾਂ ਕੋਈ ਹੋਰ ਕੋਈ ਇਹੋ ਜਿਹੀ ਆਰਟ ਬਣਾ ਲਈਏ ਜਿਹਦੇ ਓਹਲੇ ਹੋ ਕੇ ਇਹਨਾਂ ਨੂੰ ਜਵਾਬ ਦਿੱਤਾ ਜਾਵੇ। ਇਹ ਤਿਆਰੀ ਬੜੀ ਭਾਰੀ ਜ਼ਰੂਰੀ ਹੈ, ਹਰ ਇੱਕ ਨੂੰ ਕਰਨੀ ਚਾਹੀਦੀ ਹੈ, ਹੁਣ ਵਾਲੇ ਵੀ ਸਭ ਕਰਦੇ ਹੀ ਨੇ। ਇਸ ਪ੍ਰਕਾਰ ਆਪ ਜੀ ਲਿਖਦੇ ਹਨ, ਵਿਧਾਂਤੀ ਸਭੈ ਸਿੰਘ ਹੋਏ ਚੌਂਕ ਬਾਢੀ। ਵਿਧਾਂਤੀ ਜਿਹੜੇ ਪੈਦਲ ਚੜ੍ਹਨ ਵਾਲੇ ਸੀ, ਉਹ ਵੀ ਚੌਂਕ ਬਾਢੀ ਹੋ ਗਏ, ਉਤਸ਼ਾਹ ਸ਼ਾਇਦ ਹੋ ਗਏ, ਉਸ ਓਟ ਅੰਦਰ ਆ ਗਏ। ਇਸ ਪ੍ਰਕਾਰ ਸੋ ਆਪ ਜੀ ਲਿਖਦੇ ਹਨ, ਉਤੈ ਜੀਨ ਪਾਏ ਪਹਾੜੀਨ ਸੈਨਾ। ਉਹਨਾਂ ਵੀ ਘੋੜਿਆਂ ਤੇ ਜੀਨਾ ਕਾਠੀਆਂ ਪਾਈਆਂ ਹੋਈਆਂ ਨੇ, ਪਹਾੜੀਨ ਪਹਾੜੀਆਂ ਨੇ, ਉਹਨਾਂ ਦੀ ਸੈਨਾ ਵੀ, ਸੋ ਦੂਜਿਆਂ ਦੀ ਪ੍ਰੇਰੀ ਹੋਈ, ਜਿਹੜੇ ਇੱਕ ਦੋ ਅੱਗੇ ਸਨ, ਬਹੁਤੇ ਨਹੀਂ ਸੀ ਚਾਹੁੰਦੇ, ਉਹ ਵੀ ਚੱਲੇ ਆ ਰਹੇ ਹਨ। ਤਿਆਰ ਸਾਰੇ ਚਲੇ ਜੋ ਐਨਾ। ਸਾਰੇ ਤਿਆਰ ਹੋ ਕੇ ਦੋਵੇਂ ਪਾਸੇ ਤਿਆਰੀ ਕਰੀ ਬੈਠੇ ਨੇ, ਐਨ ਸਮੇਂ ਯੁੱਧ ਆਰਕ ਹੋਣ ਵਾਸਤੇ ਤਿਆਰੀ ਬਣ ਗਈ ਹੈ। ਕਟੋਚੀ ਵੜੋ ਉਤਸ਼ਾਹ ਤੁਰੰਤਾ। ਕਟੋਚੀਏ ਦੇ ਮਨ ਚ ਬੜਾ ਉਤਸ਼ਾਹ ਵਡੰਤ ਵੜਿਆ ਹੋਇਆ ਹੈ, ਬੜਾ ਹੰਕਾਰ ਦਾ ਭਰਿਆ ਹੋਇਆ ਹੈ, ਸੁਨਾਲ ਘਰਮੰਡ ਚੰਡ ਵੀ ਹੈ। ਇਸ ਆਦਿਕ ਆਪ ਜੀ ਕਹਿੰਦੇ ਹਨ, ਕਰਾ ਚੋਲ ਪਾਇਓ ਕਰੇ ਉਜਵੰਤ। ਕਰਾ ਚੋਲ ਵੱਡੀ ਤਲਵਾਰ, ਸਖਤ ਪੱਕੀ, ਜਿਹੜੀ ਟੁੱਟ ਨਾ ਸਕੇ, ਇਹੋ ਜੀ ਕਰਾ ਚੋਲ ਪਾਇਓ ਗਰੇ ਓਜਵੰਤਾ। ਓਜ ਨਾਮ ਬਲ ਦਾ ਹੁੰਦਾ ਹੈ, ਆਪਣੇ ਡੌਲਿਆਂ ਚ ਬਲ ਵੀ ਬੜਾ ਹੈ, ਬੜੀ ਤਾਕਤ ਸਰੀਰ ਚ, ਬੜਾ ਜਵਾਨ ਹੈ, ਪਤਾ ਉਹਨੂੰ ਮਾਣ ਹੈ, ਵੱਡੀ ਕਿਰਪਾਨ ਪਾਈ, ਆਪਣੇ ਸਰੀਰ ਤੇ ਮਾਣ ਹੈ, ਬਲ ਤੇ ਮਾਣ ਹੈ, ਇਸ ਪ੍ਰਕਾਰ ਉਹ ਵੀ ਚੱਲ ਰਿਹਾ ਹੈ। ਕੱਸੀ ਢਾਲ ਕੰਧੇ ਵੱਡੀ ਮੋਲ ਕੇਰੀ। ਸੋ ਕੱਸੀ ਹੈ ਢਾਲ ਇੱਕ ਕੰਧੇ ਤੇ, ਮੋਢਿਆਂ ਤੇ ਵੱਡੀ ਮੋਲ ਕੇਰੀ, ਵੱਡੇ ਮੁੱਲ ਦੀ ਬਣੀ ਹੋਈ, ਗੈਂਡੇ ਦੇ ਚਮੜੇ ਦੀ ਹੋਵੇਗੀ ਜਾਂ ਹੋਰ ਕਿਸੇ ਦੀ ਹੋਵੇਗੀ, ਜਿਨ੍ਹਾਂ ਢਾਲਾਂ ਦੇ ਵਿੱਚੋਂ ਦੀ ਸ਼ਸਤਰ ਨਹੀਂ ਲੰਘ ਸਕਦਾ, ਗੋਲੀ ਨਹੀਂ ਲੰਘ ਸਕਦੀ, ਇਹੋ ਜਿਹੀਆਂ ਪੱਕੀਆਂ ਹੁੰਦੀਆਂ ਨੇ। ਇਸ ਪ੍ਰਕਾਰ ਸੂਰਮੇ ਦੇ ਕੋਲ ਢਾਲਾਂ ਹੁੰਦੀਆਂ, ਬੁਲਟ ਪ੍ਰੂਫ ਕੋਟੀਆਂ ਹੁਣ ਚੱਲ ਪਈਆਂ, ਉਦੋਂ ਕੋਈ ਲੋਹੇ ਦੇ ਝੁੱਲ ਹੁੰਦੇ ਸੀ ਗਲ ਪਾ ਲੈਣੇ, ਇਸ ਪ੍ਰਕਾਰ ਟੀਨਾਂ ਦੀਆਂ ਕੁਝ ਹੁੰਦੀਆਂ ਸਨ,
इस प्रकार तैयारी की वड्डे मुल दी ढाल मोढे ते पा ली कंधे ते पा ली है ਐਵੇਂ ਲਿਖਦੇ ਹਨ ਪਰੇ ਤੀਰ ਪਾਤਾ ਪਿਖੇ ਤਾਂ ਹੈ ਬੇਰੀ ਜਿਹੜਾ ਪੱਥਾ ਹੈ ਪਿਛਲੇ ਪਾਸੇ ਮੋਢਿਆਂ ਦੇ ਉਹਦੇ ਵਿੱਚ ਬਹੁਤ ਭਾਰੀ ਤੀਰ ਜਿੰਨੇ ਪੈ ਸਕਦੇ ਸੀ ਓਨੇ ਪਾ ਲਏ ਤੇ ਬੜੇ ਤਿੱਖੇ ਨੇ ਤਾਹੇ ਬੇਰੀ ਤੇ ਤਾਹੇ ਤੱਕਿਆ ਉਹਨਾਂ ਵੱਲੇ ਕਵੇਰੀ ਤੇ ਕਿੰਨੇ ਕੁ ਨੇ ਤੀਰ ਭੱਠੇ ਚ ਪਏ ਗਏ ਪਿਛਲੇ ਪਾਸੇ ਮੈਂ ਕਿੰਨੇ ਕੁ ਚਲਾ ਸਕਦਾ ਕਿੰਨੇ ਕੁ ਵਰਤ ਸਕਦਾ ਹੈ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਉਧਰੋਂ ਯੋਧੇ ਆਪਣੇ ਮਾਨ ਚੱਲੇ ਹਨ ਲਿਓ ਚੌਂਕ ਪਾਰੀ ਬੜੋ ਡੀਲ ਜਾਹੀ ਸੋ ਕਹਿੰਦੇ ਉਸ ਮੌਕਾ ਤੋਂ ਲਹੋ ਦੇਹੋ ਚਾਂਪ ਭਾਰੀ ਭਾਰੀ ਚਾਂਪ ਚਾਪ ਨਾਮ ਕਮਾਨ ਦਾ ਹੈ ਕਮਾਨ ਏਡਾ ਸਖਤਾ ਜਿੰਨਾ ਸਖਤਾ ਹੋਵੇ ਓਨੀ ਤੰਦੀ ਵੀ ਮਜਬੂਰ ਚਾਹੀਦੀ ਹੈ ਖਿੱਚਣ ਲੱਗਿਆ ਟੋਟੀ ਗਈ ਤੇ ਤੀਰ ਕਿਵੇਂ ਚੱਲੂ ਢਿੱਲੀ ਵੀ ਨੀ ਚਾਹੀਦੀ ਮਹਾਤਮਾ ਲਿਖਦੇ ਨੇ ਮਨ ਜਾਂਦਾ ਤਾਂ ਜਾਣ ਦੇ ਦ੍ਰਿੜਤਾ ਰੱਖ ਸਰੀਰ ਤੁਲਸੀ ਸੂਸੀ ਕਮਾਨ ਕੀ ਕਬੂ ਨਾ ਨਿਕਸੇ ਜੇ ਸੂਸੀ ਤੰਦੀ ਢਿੱਲੀ ਹੋਵੇ ਤੀਰ ਚੱਲ ਨਹੀਂ ਸਕਦਾ ਇਹ ਸਰੀਰ ਤੇਰਾ ਕਮਾਨ ਹੈ ਜੇ ਮਨ ਕਦੇ ਡੋਲ ਵੀ ਜਾਵੇ ਫੁਰਨਾ ਪਾਸੇ ਚੱਲਿਆ ਵੀ ਜਾਵੇ ਜੇ ਸਰੀਰ ਕਰਕੇ ਬਚਿਆ ਤੇ ਫਿਰ ਵੀ ਬਚਿਆ ਤੀਰ ਨਹੀਂ ਚੱਲ ਸਕਦਾ ਤੀਰ ਦੀ ਤੰਦੀ ਵੀ ਮਜ਼ਬੂਤ ਹੋਵੇ ਤੇ ਜਿੰਨਾ ਕਮਾਨ ਦੀ ਕਮਾਨੀ ਉਹ ਲੋਹੇ ਦੀ ਸਖਤ ਹੋਵੇ ਵੱਡੀ ਹੋਵੇ ਉਹ ਵੀ ਤਾਂ ਤੀਰ ਹੀ ਸੀ ਜਿਹਨੂੰ ਸੀਤਾ ਚੁੱਕਿਆ ਕਰਦੀ ਸੀ ਇੱਕ ਹੱਥ ਨਾਲ ਤੇ ਪੋਚਾ ਦੇ ਲਿਆ ਕਰਦੀ ਸੀ ਤੇ ਕਿਸੇ ਪਾਸੋਂ ਚੁੱਕਿਆ ਨਹੀਂ ਸੀ ਜਾਂਦਾ ਤੇ ਸ਼ਰਤ ਹੀ ਇਹੋ ਰੱਖੀ ਸੀ ਜਾ ਜੇ ਜਨਕ ਨੇ ਜਿਹੜਾ ਭਾਵ ਇਹ ਤੀਰ ਚੁੱਕ ਦੇਵੇ ਚਿਲਾ ਚੜਾ ਦੇਵੇ ਉਹਦੇ ਨਾਲ ਸ਼ਾਦੀ ਹੋਵੇਗੀ ਤੇ ਕਈਆਂ ਨੇ ਜਾ ਕੇ ਯਤਨ ਕੀਤੇ ਕੋਈ ਸਫਲ ਨਾ ਹੋਇਆ ਤੇ ਰਾਮ ਚੰਦਰ ਨੇ ਚੁੱਕਿਆ ਸੀ ਵੀ ਸੀਤਾ ਵਿਆਹੀ ਸੀ ਇਸ ਪ੍ਰਕਾਰ ਉਹ ਵੀ ਤੀਰ ਹੀ ਸੀ ਜੋ ਕਲਗੀਧਰ ਪਿਤਾ ਮਹਾਰਾਜ ਸਾਹਿਬ ਜੀ ਨੇ ਬਹਾਨਾ ਬਣਾਇਆ ਚਿਲਾ ਚਲਾਉਣ ਦਾ ਤੋ ਹਜ਼ੂਰ ਸਾਹਿਬ ਰੱਖਿਆ ਹੋਇਆ ਸੀ ਕਈ ਤਰ੍ਹਾਂ ਦੇ ਦਿਨ ਪੂਜਾ ਦੇ ਆਏ ਦੇਖਣ ਵਾਲੇ ਕਈ ਆਏ ਸਤਿਗੁਰੂ ਸ਼ਾਸਤਰਾਂ ਦਾ ਬੜਾ ਸਤਿਕਾਰ ਕਰਿਆ ਕਰਦੇ ਬਲੰਗੇ ਤੇ ਬਸਤਰ ਵਿਛਾ ਕੇ ਉੱਪਰ ਸ਼ਾਸਤਰ ਰੱਖ ਕੇ ਤੇ ਸਿੰਘ ਨੂੰ ਚੌਰ ਕਰਨ ਸ਼ਾਸਤਰਾਂ ਦੇ ਡਾਹਿਆ ਕਰਦੇ ਚੌਰ ਤੇ ਗੁਰੂ ਗ੍ਰੰਥ ਸਾਹਿਬ ਤੇ ਹੋ ਸਕਦਾ ਸ਼ਾਸਤਰਾਂ ਦੇ ਵੀ ਕਰਵਾਇਆ ਮਹਾਰਾਜ ਸਾਹਿਬ ਬੜਾ ਮਾਣ ਦਿੱਤਾ ਸ਼ਾਸਤਰਾਂ ਨੂੰ ਇਸ ਪ੍ਰਕਾਰ ਇਹ ਮੇਰੇ ਪੀਰ ਨੇ ਇਹੀ ਮੇਰੇ ਗੁਰੂ ਨੇ ਸੀ ਝੁਕਾਇਆ ਸ਼ਸਤਰਾਂ ਨੂੰ ਤੂੰ ਉੱਥੇ ਪਿਆ ਹੋਇਆ ਕਮਾਨ ਏਡਾ ਵੱਡਾ ਇੰਨਾ ਜ਼ਬਰਦਸਤ ਦੇਖਣ ਵਾਲੇ ਹੈਰਾਨ ਵੀ ਭਲਾ ਇਹਦੇ ਤੇ ਵੀ ਕੋਈ ਤੀਰ ਚਲਾ ਸਕਦਾ ਹੈ ਇਹਨੂੰ ਵੀ ਜ਼ੋਰ ਨਾਲ ਖਿੱਚ ਸਕਦਾ ਹੈ ਇੱਕ ਹੱਥ ਨਾਲ ਫੜਨਾ ਦੂਜੇ ਨਾਲ ਤੰਦੀ ਜ਼ੋਰ ਨਾਲ ਖਿੱਚਣੀ ਉਹਦਾ ਵਿੰਗ ਪੈਣਾ ਉਹਦੇ ਝਟਕੇ ਨਾਲ ਤੀਰ ਨੇ ਚੱਲਣਾ ਦੂਜਾ ਕਹਿੰਦਾ ਵਿਖਾਵੇ ਮਾਤਰ ਰੱਖੇ ਹੁੰਦੇ ਹੈ ਇੱਦਾਂ ਦਾ ਸੂਰਮਾ ਕਿਹੜਾ ਅੱਜਕੱਲ ਇਹਨੂੰ ਚੁੱਕ ਸਕੇ ਏਡੇ ਵੱਡੇ ਨੂੰ ਅਸੀਂ ਦੋ ਜਾਣੇ ਨਹੀਂ ਚੁੱਕ ਸਕਦੇ ਇਹੋ ਜਿਹੀਆਂ ਗੱਲਾਂ ਅੰਤਰਜਾਮੀ ਸਤਿਗੁਰੂ ਜਾਣ ਗਏ ਨਾਲੇ ਬਹਾਨਾ ਬਣਾਉਣਾ ਸੀ ਜਿਹੜਾ ਵਾਰ ਤੌਲਾ ਖਾਂ ਤੇ ਗੁੱਲ ਖਾਂ ਨੇ ਕੀਤਾ ਸੀ ਉਹ ਜਰਾਹ ਨੇ ਜ਼ਖਮ ਸੀ ਦਿੱਤਾ ਹੋਇਆ ਹੈ ਇਸ਼ਨਾਨ ਪਾਨ ਕਰ ਲਏ ਨੇ ਸਿੰਘਾਂ ਨੇ ਖੁਸ਼ੀਆਂ ਵਰਤ ਗਈਆਂ ਵੀ ਸਤਿਗੁਰ ਸਰੀਰ ਠੀਕ ਹੋ ਗਿਆ ਹੈ ਪਰ ਸਾਹਿਬਾ ਉਹ ਤੀਰ ਚੱਕ ਕੇ ਹੱਥ ਨਾਲ ਜ਼ੋਰ ਨਾਲ ਖਿੱਚ ਕੇ ਤੀਰ ਚਲਾ ਦਿੱਤਾ ਉਹਨਾਂ ਲੋਕਾਂ ਨੂੰ ਜਣਾ ਦਿੱਤਾ ਨਾਲੇ ਬਹਾਨਾ ਬਣਾਇਆ ਜ਼ਖਮ ਤੋਪੇ ਟੁੱਟ ਕੇ ਖੂਨ ਵਗਣਾ ਸ਼ੁਰੂ ਹੋ ਗਿਆ ਸਿੰਘਾਂ ਕਿਹਾ ਇਹ ਕੀ ਕੀਤਾ ਫਿਰ ਚਰਿਓ ਜਰਾਹ ਹਕੀਮ ਨੇ ਫਿਰ ਜ਼ਖਮ ਚਲਾਨਾ ਮੈਂ ਸਲਵਾਇਓ ਸਤਿਗੁਰੂ ਖੁਦ ਹੀ ਬੰਦ ਰਾਖਾ ਸਰੀਰ ਤਿਆਗਣੇ ਹਥਿਆਰਾ ਲੱਖ ਏਦਾਂ ਕਵੀ ਜੀ ਲਿਖਦੇ ਨੇ ਹੁਣ ਤੀਰ ਛੱਡਣ ਦਾ ਅਸੀਂ ਬਹਾਨਾ ਬਣਾ ਲਿਆ ਹੈ ਹੁਣ ਜ਼ਖਮ ਨਹੀਂ ਸਲਾਉਣਾ ਹੁਣ ਇਸੇ ਬਹਾਨੇ ਸਟਕਰ ਨੂੰ ਜਾਣਾ ਹੈ ਏਡੇ ਏਡੇ ਵੱਡੇ ਕਮਾਨ ਓਡੇ ਓਡੇ ਵੱਡੇ ਖਬਰਿਆਂ ਵਰਗੇ ਤੀਰ ਜਿਹੜੇ ਰੁੱਖਾਂ ਚ ਵੱਜਣ ਦੇ ਰੁੱਖ ਨੂੰ ਘੱਟ ਦੇਣ ਬੰਦਾ ਵਿਚਾਰਾ ਕੀ ਹੈ ਪੱਥਰ ਚ ਲੰਘ ਜਾਣ ਸੋ ਇਹੋ ਜਿਹੇ ਲਿਓ ਚਾਪ ਉਹਨੇ ਆਪਣੇ ਬਲ ਅਨੁਸਾਰ ਕਮਾਨ ਭਾਰੀ ਵੱਡੋ ਡੀਲ ਜਾਹੀ ਜਿਹਦੀ ਆਪਣੀ ਡੀਲ ਹੀ ਵੱਡੀ ਸੀ ਕਮਾਨ ਦੀ ਬੜੀ ਵੱਡੀ ਸੀ ਬੜੇ ਜ਼ਬਰਦਸਤ ਜਿਹਦੀ ਤੰਦੀ ਸੀ ਤੇ ਜਬ ਇਹੋ ਜਿਹੇ ਤੀਰ ਜਿਨ ਕੇ ਰਸ ਨੇਮ ਦਰਾਰਨ ਕੇ ਸਭ ਸਾਗਰ ਪੈ ਅਬਲੋ ਜਗ ਮਾਹੀ ਜਿਨ ਚਾਪਨ ਗੋਸਨ ਕੇ ਬਲ ਦੇ ਚਾਪਨ ਗੋਸਨ ਤੀਰ ਕਮਾਨ ਹੁੰਦੇ ਹੈ ਸਭ ਸੈਲ ਬਟੋਰ ਧਰੇ ਧਰਮਾਹੀ ਸੈਲ ਪੱਥਰ ਬਟੋਰ ਪੁੱਟ ਕੇ ਬਾਹਾਂ ਦੇ ਬਲ ਨਾਲ ਤੀਰਾਂ ਅੱਗੇ ਚੜਾ ਕੇ ਸਭ ਸੈਲ ਬਟੋਰ ਧਰੇ ਧਰਮਾਹੀ ਧਰਤੀ ਦੇ ਇਕੱਠੇ ਕਰਦੇ ਇਹਦੇ ਪਹਾੜਾਂ ਨੂੰ ਖੰਭ ਹੁੰਦੇ ਸੀ ਤੇ ਉੱਡ ਜਾਇਆ ਕਰਦੇ ਸੀ ਖੰਭ ਤੋੜ ਤੋੜ ਮੈਂ ਨਾਗ ਪਰਬਤ ਇੱਕ ਥਾਂ ਇਕੱਠਾ ਕਰ ਦਿੱਤਾ ਇਹੋ ਜਿਹੇ ਸੂਰਮੇ ਜਿਨ੍ਹਾਂ ਦੇ ਰਸਾਂ ਦੇ ਨੇਮ ਪਹੀਆਂ ਨੇ ਧਰਤੀ ਖਵਾ ਦਿੱਤੀ ਜਿਸ ਰਸ ਲੈ ਕੇ ਲੰਘੇ ਬੜੇ ਬੜੇ ਦੁਨੀਆਂ ਤੇ ਹੋ ਚੁੱਕੇ ਨੇ
ਸੋ ਜਿਨ ਕੇ ਰਸ ਨੇਮ ਦਰਾਰਨ ਕੇ ਸਤ ਸਾਗਰ ਪੈ ਅਬਲੋ ਜਗਮ ਅਜੇ ਤੱਕ ਜਿਨ ਚਾਪਨ ਗੋਸਨ ਕੇ ਬਲ ਤੇ ਸਭ ਸੈਲ ਬਟੋਰ ਧਰੇ ਧਰਮਾਹੀ ਜਮ ਡਾ ਰਾਜ ਦਰੇ ਜਿਨ ਕੇ ਬਲ ਤੇ ਹੋਰ ਰਾਜ ਦਰੇ ਜਿਨ ਕੇ ਬਲ ਮਾਹੀ ਮਨ ਤੇਜਕ ਪੀਤਰ ਨਾਹੀ ਰਹੇ ਅਬ ਜੌਹਰ ਲੈ ਕੋਲੋ ਜਗਮਾਹੀ ਉਹ ਦੁਨੀਆਂ ਤੇ ਨਹੀਂ ਰਹਿ ਸਕੇ ਹੋਰ ਕਿੰਨੇ ਰਹਿ ਸਕਣਾ ਏਡੇ ਏਡੇ ਬਲੀ ਖੜਕ ਸਿੰਘ ਵਰਗੇ ਸੂਰਮੇ ਤੇ ਬੰਦਗੀ ਵਾਲੇ ਸੋਲਾ ਕਲਾ ਕ੍ਰਿਸ਼ਨ ਭਗਵਾਨ ਨੂੰ ਕੇਸਾਂ ਤੋਂ ਪਕੜ ਕੇ ਪੈਰਾਂ ਫੁੱਟ ਲਿਆ ਕਰਦਾ ਤੈਨੂੰ ਮਾਰਨ ਨੂੰ ਜੀ ਨਹੀਂ ਕਰਦਾ ਤੂੰ ਸੋਹਣਾ ਲੱਗਦਾ ਹੈ ਜੇ ਮੈਂ ਤੈਨੂੰ ਮਾਰਦਾ ਮੇਰੇ ਸਾਹਮਣੇ ਕੌਣ ਹੋਊ ਫਿਰ ਮੰਗਤਾ ਬਣ ਕੇ ਸੀਸ ਮੰਗਿਆ ਤੇ ਫਿਰ ਸਿਰ ਦਿੱਤਾ ਸੀ ਤੇ ਕਹਿਣ ਲੱਗੇ ਕ੍ਰਿਸ਼ਨ ਦੀ ਜੈ ਤੇ ਮਰਿਆ ਉੱਠ ਕੇ ਖੜਾ ਹੋ ਗਿਆ ਸਿਸ ਵੱਡੇ ਤੋਂ ਕਹਿੰਦਾ ਮੰਗਤਾ ਬਣ ਕੇ ਸੀਸ ਲੈ ਕੇ ਜੈ ਕਰਾਉਣਾ ਹੈ ਹਰੇ ਕ੍ਰਿਸ਼ਨਾ ਕਹੋ ਫਿਰ ਸਰੀਰ ਛੱਡੂ ਉਦੋਂ ਤੋਂ ਆਰੰਭ ਹੋਇਆ ਹਰੇ ਕ੍ਰਿਸ਼ਨਾ ਹਰਿਆ ਜਿੱਤਿਆ ਨਹੀਂ ਇਸ ਪ੍ਰਕਾਰ ਦੇ ਸੂਰਮੇ ਧਰਤੀ ਉੱਪਰ ਕੋਟਗੜ੍ਹ ਖੇਤੀ ਗਈ ਵਜਾਏ ਜੋ ਅਸਮਾਨਾ ਮਾਮਲੀ ਤਿੰਨ ਨੱਕ ਨੱਥਾਂ ਪਾਏ ਮੌਤ ਬੜੀ ਬਲੀ ਰਾਜਾ ਸੁਰਾਂਗ ਆ ਗਿਆ ਜੰਗ ਵੇਖਣਾ ਹੈ ਕੈਰਵਾਂ ਪਾਂਡਵਾਂ ਦਾ ਕ੍ਰਿਸ਼ਨ ਕਹਿੰਦਾ ਕਿਹੜੇ ਪਾਸੇ ਹੋਵੇਗਾ ਕਹਿੰਦਾ ਪਾਸੇ ਨਾਲ ਮੈਨੂੰ ਵਾਸਤਾ ਨਹੀਂ ਜਿਹਦੀ ਹਾਰ ਹੁੰਦੀ ਹੋਈ ਨਾ ਉੱਧਰ ਹੋ ਜਾਣਾ ਉਹਦੀ ਜਿੱਤ ਕਰਾ ਦੇਣੀ ਹੈ ਕਿੰਨਾ ਕੁ ਬਲ ਤੇਰੇ ਵਿੱਚ ਕਹਿੰਦਾ ਜਿਸ ਦੀ ਕੁਲ ਦੇ ਇੱਕ ਬੰਦੇ ਨੂੰ ਤੀਰ ਮਾਰੂ ਸਾਰੇ ਕੁਲ ਦੇ ਮਾਰ ਦੂ ਇੱਕੇ ਤੀਰ ਇੰਨਾ ਬਲ ਆ ਇੰਨੀ ਬੰਦਗੀ ਇੰਨਾ ਸੂਰਮਾ ਹੈ ਪਿੱਪਲ ਦੇ ਪੱਤੇ ਤੋੜੇ ਕੋਈ ਧਰਤੀ ਨੱਪਦੇ ਕੋਈ ਪੈਰਾਂ ਥੱਲੇ ਕੋਈ ਹੱਥ ਲੈ ਲੇ ਇੱਕ ਪੱਤੇ ਨੂੰ ਤੀਰ ਮਰਵਾਇਆ ਸਾਰੇ ਵਿੰਨੇ ਗਏ ਮੰਨਣਾ ਪੈ ਗਿਆ ਵੀ ਠੀਕ ਤੂੰ ਇੱਦਾਂ ਕਰ ਸਕਦਾ ਹੈ ਉਸ ਮੌਕਾ ਕਿਹਾ ਵੀ ਏਡਾ ਵੱਡਾ ਸੂਰਮਾ ਤੂੰ ਦਾਨੀ ਵੀ ਹੋਣਾ ਹੈ ਹਾਂ ਮੈਂ ਦਾਨੀ ਵੀ ਹੈ ਕਿੱਥੋਂ ਕੁ ਤੱਕ ਦਾਨ ਕਰ ਸਕਦਾ ਹੈ ਕਹਿੰਦਾ ਸਿਰ ਤੱਕ ਵੀ ਦਾਨ ਕਰ ਸਕਦਾ ਕੋਈ ਮੰਗਤਾ ਬਣੇ ਕਹਿੰਦਾ ਫਿਰ ਮੈਂ ਹੀ ਮੰਗਤਾ ਮੈਨੂੰ ਦਾਨ ਦਿੰਦੇ ਕਹਿੰਦਾ ਸਿਰ ਦੇਣ ਨੂੰ ਤਿਆਰ ਹੈ ਪਰ ਮੈਂ ਜੰਗ ਵੇਖਣਾ ਕਹਿੰਦੇ ਜੰਗ ਤੈਨੂੰ ਵਿਖਾ ਦਿੰਦੀ ਉੱਚਾ ਜਿਹਾ ਥੰਮਾ ਬਣਾ ਕੇ ਸਿਰ ਵੱਢ ਕੇ ਉਹਦੇ ਤੇ ਰੱਖ ਦਿੱਤਾ ਜੰਗ ਹੋ ਰਿਹਾ ਤੇ ਸਿਰ ਲਲਕਾਰੇ ਮਾਰੀ ਜਾਂਦੇ ਪਾਤੇ ਮਤੰਗ ਜਰੇ ਜਰ ਸੰਘ ਅਨੂਪ ਉਤੰਗ ਸੁਰੰਗ ਸਵਾਰੇ ਕੋਟ ਤੁਰੰਗ ਕੁਰੰਗ ਸਿੱਖ ਕੁਦ ਪਾਉਣ ਕੇ ਗਾਉਣ ਕੋ ਜਾਤ ਨਿਵਾਰੇ ਪਾਉਣ ਦੀ ਹਵਾ ਨੂੰ ਪਿੱਛੇ ਛੱਡ ਜਾਣ ਵਾਲੇ ਬੜੇ ਮਸਤ ਹਾਥੀਆਂ ਦੇ ਮਾਲਕ ਘੋੜਿਆਂ ਦੇ ਮਾਲਕ ਔਰ ਹੀਰੇ ਜਵਾਹਰਾਤਾਂ ਨਾਲ ਜੜੇ ਹੋਏ ਸਨ ਉਹ ਵੀ ਦੁਨੀਆਂ ਤੋਂ ਚਲੇ ਗਏ ਸਵਈਆਂ ਚ ਬੜਾ ਕੁਛ ਚੜਦਾ ਹੈ ਵਿਰਾਗ ਪੈਦਾ ਕਰਨ ਵਾਲੀ ਬਾਣੀ ਸਤਿਗੁਰਾਂ ਉਚਾਰੀ ਹੈ ਹੋਣੀ ਨਹੀਂ ਤੇ ਉਦੋਂ ਨਹੀਂ ਬੜੇ ਬੜੇ ਸੂਰਮੇ ਦੁਨੀਆਂ ਤੇ ਹੋ ਚੁੱਕੇ ਨੇ ਐਵੇਂ ਮਾਣ ਕਰਨ ਦੀ ਲੋੜ ਨਹੀਂ ਬੜਾ ਡੀਲ ਡੋਲ ਹੈ ਬੜਾ ਭਾਰੀ ਕਮਾਨ ਹੈ ਬੜੇ ਬੜੇ ਭਾਰੀ ਤੀਰ ਨੇ ਕਿਸ ਪ੍ਰਕਾਰ ਹੁਣ ਵੇਖਾਂਗੇ ਤੇ ਹੈਰਾਨ ਰਹਿ ਜਾਂਗੇ ਇਹ ਵੀ ਕੋਈ ਚਲਾ ਸਕਦਾ ਹੈ ਚੱਲਦੇ ਰਹੇ ਨੇ ਰਾਤ ਏਡੇ ਜ਼ਬਰਦਸਤ ਨੇਮ ਪਈਆਂ ਨੇ ਧਰਤੀ ਖਵਾ ਦਿੱਤੀ ਦਰਿਆ ਵਗ ਰਹੇ ਨੇ ਕਿਸ ਪ੍ਰਕਾਰ ਅਤ ਕਥਨੀ ਨਹੀਂ ਇਹ ਕਲਗੀ ਧਰ ਦੀ ਹਜ਼ੂਰੀ ਚ ਉਚਾਰੇ ਬਚਨ ਨੇ ਜਮ ਰਾਜ ਦਰੇ ਜਿਨ ਕੇ ਬਲ ਤੇ ਧਰਮ ਰਾਜਾ ਡਰਦਾ ਜਿਨ੍ਹਾਂ ਪਾਸੋਂ ਸੁਰ ਰਾਜ ਦਰੇ ਜਿਨ ਕੇ ਬਲ ਮਾਹੀ ਸੁਰ ਦੇਵਤਾ ਇੰਦਰ ਦੇਵਤਾ ਡਰਦਾ ਹੈ ਮਨ ਤੇਜਕ ਭੀਤਰ ਨਾਹੇ ਰਹੇ ਦੁਨੀਆਂ ਵਿੱਚ ਉਹ ਨਹੀਂ ਰਹਿ ਸਕੇ ਤੂੰ ਕਿੰਨਾ ਕੁ ਬਲ ਵਾਲਾ ਰਹਿ ਸਕੇਗਾ ਇਵੇਂ ਆਪ ਜੀ ਕਹਿੰਦੇ ਹਨ ਬਲੀ ਦੀ ਬਾਰੂ ਚਲੂ ਜੰਗ ਮਾਹੀ ਬਲੀ ਦੀ ਬਾਰੋ ਵਾਰੀ ਜਦੋਂ ਇਹੋ ਜੇ ਭਾਵ ਤੀਰ ਕਮਾਨ ਚੋਂ ਚੱਲੇ ਸੋ ਚੱਲਿਓ ਜੰਗ ਮਾਹੀ ਜੰਗ ਦੇ ਵਿੱਚ ਚੱਲਣਗੇ ਮਿਲਿਓ ਭੀਮ ਚੰਦ ਦਈ ਤੀਰ ਬੋਲਾ ਭੀਮ ਚੰਦ ਆਦਿਕ ਨੂੰ ਧੀਰਜ ਦਿੱਤੀ ਉਸ ਮੌਕਾ ਸੂਰਮੇ ਨੇ ਕਟੋਚੀਏ ਨੇ ਘੁਮੰਡ ਚੰਦ ਨੇ ਧੀਰ ਰੱਖੀ ਹੁਣ ਕਿਸ ਪ੍ਰਕਾਰ ਇਸ ਤਰ੍ਹਾਂ ਬੋਲਿਆ ਹੈ ਦੇਖੋ ਯੁੱਧ ਮੇਰੋ ਕਰੋ ਨਾ ਹੌਲਾ ਮੇਰਾ ਹੁਣ ਯੁੱਧ ਵੇਖੀ ਤੂੰ ਤੇ ਮਨ ਹੌਲਾ ਨਾ ਕਰੀ ਐਵੇਂ ਕੰਬੀ ਨਾ ਜਾਈ ਵੇਖੀ ਮੈਂ ਕਿਤਰਾ ਜੰਗ ਕਰਦਾ ਕਿਵੇਂ ਭਾਵ ਇਸ ਤਰ੍ਹਾਂ ਕਰੂ ਮੈਂ ਜੇ ਕਰੂ ਦੱਸ ਰਿਹਾ ਹੈ ਰਹੋ ਪੀਠ ਪੈ ਡੀਠ ਵੈ ਸੈਨ ਪ੍ਰੇਰੋ ਹੁਣ ਤੂੰ ਆ ਜਿਹੜੀ ਸੈਨਾ ਨਾ ਨਾਗਰੂ ਪਾਂਗਲੂ ਆਦਿਕ ਦੀ ਪਿੱਠ ਪਿੱਛੇ ਪਿੱਛੇ ਰਹੀ ਸੋ ਰਹੀ ਪੀਠ ਭਾਪ ਡੀਠ ਹੈ ਸੈਨ ਪ੍ਰੇਰੋ ਸੈਨਾ ਨੂੰ ਪ੍ਰੇਰਦਾ ਰਹੀ ਉਤਸ਼ਾਹ ਦਿੰਦਾ ਰਹੀ ਇਹਨਾਂ ਨੂੰ ਕਹਿੰਦਾ ਰਹੀ ਘੇਰ ਕੇ ਰੱਖੀ ਇਹਨਾਂ ਨੂੰ ਪਿਛਲੇ ਪਾਸਿਓ ਕਦੇ ਪਛਾਹ ਹੀ ਨਾ ਭਰ ਜਾਣ ਪਲਾਵੇ ਨਹੀਂ ਜੋ ਤਥਾ ਘੇਰ ਫੇਰੋ ਕਿਉਂਕਿ ਕਈ ਡਰ ਦੇ ਭਰ ਜਾਂਦੇ ਪਲਾਵੇ ਨਾਮ ਚਲੇ ਜਾਂਦਾ ਭਰ ਜਾਣਦਾ ਪਲਾਵੇ ਨਹੀਂ ਜਯੋ ਤਥਾ ਘੇਰ ਫੇਰੋ ਇਹਨਾਂ ਨੂੰ ਫੇਰ ਕੇ ਤੇ ਘੇਰ ਕੇ ਇਸ ਪ੍ਰਕਾਰ ਰੱਖੀ ਇਮੋ ਪਾਖ ਗਏ ਚਾਂਪ ਆਪੋ ਟੁਨਕਾਰਾ ਆਪਣੀ ਚਾਂਪ ਕਮਾਨ ਜੇ ਟੁਨਕਾ ਕੇ ਵੇਖੀ ਹੈ ਤੰਦੀ ਖਿੱਚ ਕੇ ਵੇਖੀ ਹੈ ਚੰਗੀ ਸਖਤ ਹੈ ਢਿੱਲੀ ਤੇ ਨਹੀਂ ਤੀਰ ਵਧੀਆ ਚੱਲੂ ਇਸ ਤਰ੍ਹਾਂ ਕਹਿੰਦੇ ਰੁਪਈਆ ਜਿਵੇਂ ਟੁਨਕਾ ਕੇ ਵੇਖੀ ਦਾ ਸ਼ਸਤਰ ਵੀ ਵੇਖਣਾ ਪੈਂਦਾ ਹੈ
ਵੇਖਣਾ ਚਾਹੀਦਾ ਹੈ। ਸਰਨ ਸੰਤ ਕਹਿ ਤਥਾ ਫੇਰ ਕੇਰ ਫੇਰੋ। ਕਵੀ ਜੀ ਕਹਿੰਦੇ ਵੀ ਸੰਤ ਕੇ ਇੱਕ ਸਰੰਗ ਤੀਰ ਉਸ ਕਮਾਨ ਤੇ ਚਲਾ ਕੇ ਵੀ ਵੇਖ ਲਿਆ, ਪਰਹਾਰਾ ਮਾਰ ਕੇ ਵੀ ਵੇਖ ਲਿਆ ਕਿ ਠੀਕ ਚੱਲਦਾ ਹੈ। ਇਸ ਪ੍ਰਕਾਰ ਕਹਿੰਦੇ ਹਨ, ਇਸ ਪ੍ਰਕਾਰ ਆਪ ਜੀ ਨੇ ਜੋ ਇੱਥੇ ਕਥਨ ਕੀਤਾ ਉਹ ਆਪ ਸਰਵਣ ਕੀਤਾ ਹੈ। ਸੋ ਪਰਹਾਰਾ ਲੈ ਤੋਲ ਜੋਧਾਨ ਕੇ ਬੋਲ ਐਸੇ ਕਰੋ ਆਜ ਕਾਜੰ ਸੋ ਜਸੰ ਪਾਏ ਜੈਸੇ। ਇੱਥੇ ਬੰਦ ਪੂਰਾ ਹੁੰਦਾ ਹੈ। ਤੋਲਾ ਇਕੱਠਾ ਕਰ ਲਿਆ, ਉਹਨਾਂ ਨੂੰ ਬੋਲ ਬੋਲ ਸਮਝਾ ਲਿਆ ਕਿ ਇਹੋ ਜਿਹਾ ਕੰਮ ਅੱਜ ਕਰਨਾ ਜਿਹੜੀ ਪਿਛਲੀ ਮੈਲ ਹੈ ਲਾਮਾ ਜਿਹੜਾ ਉਹ ਧੋ ਦੇਣਾ, ਇਤਰਾਂ ਜੰਗ ਜਿੱਤਣਾ, ਇਤਰਾਂ ਕਰਨਾ। ਇਹ ਭਾਵ ਕਵੀ ਜੀ ਨੇ ਜੋ ਲਿਖਿਆ ਹੈ ਕੁਛ ਬੁੱਧੀ ਅਨੁਸਾਰ ਆਪ ਜੀ ਦੇ ਸਮੱਖ ਰੱਖਿਆ ਹੈ। ਗੁਰਮੁਖੋ ਕਦੇ ਵੀ ਮਾਣ ਹੰਕਾਰ ਕਿਸੇ ਗੱਲ ਦਾ ਨਹੀਂ ਕਰਨਾ, ਨਾ ਮਨ ਵਿੱਚ ਤੇ ਨਾ ਰਤਨਾਂ ਭਰਾਵਾਂ ਦੇ ਸਮਾਜ ਨਾਲ ਮਿਲ ਕੇ ਚੱਲਣਾ ਤੇ ਸਦਾ ਇਹੀ ਕਹਿਣਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਪਰਣਵਤ ਨਾਨਕ ਤਾਰੇ ਸੋਏ। ਇੰਨੀਆਂ ਬੇਨਤੀਆਂ ਸਵੀਕਾਰ ਕਰੋ ਤੇ ਪਿਆਰ ਨਾ ਕਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।